हेलो आदाब नमस्ते ते सत श्री अकाल की हाल चाल है तुहाडे सारयां दा ठीक ठाक हो तुसी लो जी हाजिर है एक बार फिर लैके तुहाडा अपना शो जिहदा नाम है जी जनाब जी जनाब जी जनाब और उम्मीद करते हैं कि तुसी सारे घरे बैठ के शो देख रहे होवोंगे इंजॉय करते होवोंगे हसते होवोंगे क्योंकि यही साडा मकसद है कि तुसी हसते रहो वसते रहो ते रात नूं जदों तुसी काम करके आउंदे हो ते थकावट महसूस करदे ते साडा शो देख के एंटरटेन होके वधिया नींद तुसी लिया करो यही साडा जिहड़ा मकसद है वह सीधा सीधा क्लीयर हो जांदा बाकी तुसी अल फिर देख रहे होणो कि ये चक्कर की पै रहा अजकल मजाकपुर च कदी पाली नहीं कदी लव यू नहीं कदी पाली नहीं कदी लव यू नहीं ते कदी पाली है ते लव यू नहीं वो दिन अज आई यानी कि अज पाली है तो लव यू है नहीं तो क्यों है नहीं यहाँ मैं हजे कुछ नहीं पता सो मैं देख रहा शायद तो फोन ना कर दे मैनू सो इन तो कोई चक्कर नहीं है कि यह नहीं आती पर मैं एक गल नहीं समझ आती कि इनू एक क्यों नहीं पता लगता कि ये एक सरकारी मतलब महकमा है इतने टाइम ना आना जरूरी है जे आना नहीं तो घट्टो घट एप्लीकेशन देना जरूरी है ना समझती नहीं इस गल क्यों नहीं समझती तुसी समझा दिया करो कितने फोन करके थोड़ी बहुत अकल दे दिया करो साडे सुखदेव जी फोन करते होंगे सी वो मेरे ख्याल अज उन्होंने नहीं करना क्योंकि वैसे इंडिया आए होने हो तो नहीं तो वो फोन करके चंगा ये बारे इनू थोड़ी जी तसली करा जाते होंगे बाकी चलो कोई गल नहीं जी जे नहीं आई तो कोई गल नहीं फिर मैं तो तुसी तो फिर वो भी नहीं डफली बजांदी बाहर आई तो बंदे नूं तो लगना ना आटा मंगण वाले आ गए हाय सर मैं गलत जगह ते खड़ी सी ना गलत जगह ते नहीं खड़ी हां जी गलत टाइम ते आई है ए केड़ा टाइम आन दा बेटा ए ते टाइम दी गलती ना सर फिर ओ गलत आ मैं ते सही हैगी ना टाइम दी गलती है कि टाइम गलत है तो तू सही है हां जी सर कितने बजे चली ही करों मैं तो पूरे टाइम पे निकल गई सर हां किदे ना हाय सर करों सर अच्छा करों निकल गई सी मिली तो मैं रास्ते से सगी है ना अच्छा हां जी सर तो कितने मिलीमीटर होया सी फिर जब रस्ते च मिली सी तू तीन जनों मिली 3.5 जनों नु मतलब इंसान जिन्हू जेल दी रोटी लगी जांदी नहीं तो जेल दी रोटी लगदी नहीं बंदे नूं हुंदा कि चल यार काम भी कराना हुंदा दाल रोटी कर दी नवी गल करनी है नवी गल करनी है सुखदेव जी का नहीं मैनू फोन नहीं आया उन्हों का हालांकि मैं वेट कर रहा सी कहिंदे मैं इंडिया आके फोन करांगा अच्छा तो मैं लगता हरे जहाज बारो बार थाईलैंड लै गए या किधर नू चल गए मैं पता नहीं लगा जी सुखदेव जी तुसी प्रोग्राम देख रहे हो फिर भी तुसी सानू कॉल करो मैं तो तुहाडी वेट कर रहा सी अज ते जे नहीं देख रहे फिर भी जरूर कॉल करो हां फिर तो जरूर करो क्योंकि फिर ज्यादा जरूरी हो जांदी क्यों हां जी बिल्कुल मैंने भी नहीं फोन किया सर आज वैसे तेरे पूरे मुंह जो सब तो ज्यादा तेरे झुमके हाईलाइट हो रहे हां जे तू चाहनी होर हाईलाइट होवे मुंह भी ऑरेंज करा हाय सर कितना बढ़िया लगना मैंने ऑरेंज कलर ले बड़ा पसंद है ऑरेंज कलर बहुत पसंद है तेनू हां जी सर देखो जी ऑरेंज कलर पसंद है इनू सर हर चीज च कलर होवे ना मजा बड़ा आता है करी हां आज परांदा भी ऑरेंज लाया तू सर मैंने तो टीचर करी डंडा मारन लगे सी मैं कह ऑरेंज करके लाके आओ फिर मारो हाय सर बड़ा मजा आना मैं कह जिस तरह मेरी भूआ नूं भी फैशन दा बड़ा शौक है हर चीज मैचिंग पाण दा बड़ा शौक है जो इलेक्शन नहीं होए चल गई वोट पाण तो लगे काली शाही लाण कहिंदी नो नो ये की करदी भी तुसी कहिंदा मैडम जी वोट पाउण लई शाही लाउण दे नो नो रैड कलर दी है ते ओह लाओ कहिंदा मैडम रैड कलर दी नहीं ब्लैक कलर दी लाई लै ब्लैक कलर दी मैं नहीं लैणी मैचिंग मैचिंग चाहीदी है कहिंदा जी ऐदां नहीं हुंदा लै फिर हार दा कांति लाल ते हार जावे जिहड़ा इलैक्शन वाले दिन नहीं साडी हैल्प करन दे अगले दिन की करेगा ते वोट ही नहीं पा के ऐदां दी भूआ मेरी चलो इधर देखदे जी कौन जुड़िया सटना हैलो हैलो हां जी सत श्री अकाल सर सत श्री अकाल
कौन साहब? ठीक ठाक है जी। मैं ठीक ठाक हाँ जी। कौन साहब बोल रहे? मैं नेत्र सिंह बोल रहा हूँ इटली तो। की हाल चाल है नछत्र सिंह जी? कृपा है जी महाराज जी। वाह जी वाह, देख रहे शो फिर? बहुत बढ़िया शो लग रहा है जी, थोड़ा रोज देख रहे हैं अभी। चलो एंजॉय कर रहे हो ना, ये अच्छी गल है, एंजॉय करते रहना चाहिए था। हाँ जी हाँ जी बिल्कुल जी, एंजॉय तो जरूरी है जी। तो अच्छा कौन कौन देखता घर च, सारे देखते शो? हाँ जी हाँ जी सारे देख रहे हैं महाराज। एक गल भी थोड़ी समझ नहीं लगी है जी, समझाओ। मेरे तो उपर अफसर उन्होंने भी यही हाल है, बंदा फिर एवं ईजी हो जाता कि चल छड की दसना। हालांकि उतो ये एहो जी है जिन्हों सही कारण भी दसा ना मैं कि बेटा मैं इस करके नहीं आ रहा, इन्हें होर ही कोई कारण बना के दस देना होता। हाँ तो बहाना तो लाइन ना मैं कोई ना कोई बहाना बहाना ही लाना, तू नहाना थोड़ी जिंदगी च कभी आ जा नहीं बहाना, ओ खलो जा बहाना। हाँ जी हाँ जी सर। अच्छा एक कहती हर बारी मैं ट्रैफिक च फसा देती है। बिलकुल सही है, मैं अज समझी कि मेरी इन बदनामी क्यों हो रही बार, मतलब लोगों को लगता है मैं ट्रैफिक च फस जाना। बेवकूफ है, पुलिस की गड्डी नूं देख के वैसे रोला राह दे देंदे है। हां जी ताईं उदन चलान कटेगा तुहाडा। हां जी शाबाश। ਬਾਰੀ ਬਰਸੀ ਕਰਨ ਗਈ ਸੀ ਬਾਰੀ ਬਰਸੀ ਕਰਨ ਗਈ ਸੀ ਆਇਆ ਜੀ ਹੈਲੋ ਹਾਂਜੀ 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 ਆਇਆ ਐਂਡ ਕੀ ਜਾ ਕੇ ਬੋਲੀ ਪਾ ਕੇ ਖੁਸ਼ ਕਰ ਦਿੰਦੇ ਜੀ ਬਸ ਬਸ ਦੇਖ ਲੋ ਖੁਸ਼ ਕਰ ਦਿੰਦੀ ਹੈ ਔਰ ਜੇ ਇਹਦੇ ਕੋ ਬੋਲੀ ਨਾ ਹੋਵੇ ਨਾ ਐਂਡ ਤੇ ਫਿਰ ਗੁੱਤਕਧਾਰੀਆਂ ਕਰਕੇ ਖੁਸ਼ ਕਰ ਦਿੰਦੀ ਹੈ ਇਹ ਵੀ ਹੈ ਟੈਲੈਂਟ ਇਹਦੇ ਚ ਬਿਲਕੁਲ ਸਹੀ ਹੈ ਲਈ ਲੈ ਫਿਰ ਸੁਣੋ ਫਿਰ ਸਰ ਬੋਲੀ ਕਰੋ ਇੰਜੋਏ ਜਰ ਨਛਤਰੀ ਜਰ ਬੋਲੀ ਹਾਂ ਵੀ ਸੁਣਾ ਬੋਲੀ ਬਾਰੀ ਬਰਸੀ ਕਟਣ ਗਈ ਸੀ ਬਾਰੀ ਬਰਸੀ ਕਟਣ ਗਈ ਸੀ ਜਦੋਂ ਕੱਟਣ ਗਈ ਨਾ ਮੈਨੂੰ ਕਿਸੇ ਨੇ ਸਿਰ ਉੱਤੇ ਕੁਝ ਕਹਿ ਦਿੱਤਾ ਕਿੰਨੇ ਪਤਾ ਨਹੀਂ ਕੌਣ ਸੀ ਸਰ ਮੈਂ ਜਾਣਦੀ ਨਹੀਂ ਮੈਨੂੰ ਸਰ ਤੇਰਾ ਤਾਂ ਪੁੱਤਰ ਬੰਦਾ ਵੀ ਹੈ ਨਾ ਤੇਰੀ ਸ਼ਕਲ ਦੇਖ ਨਾ ਆਪਣੇ ਆਪ ਹੀ ਮੂੰਹ ਚੋਂ ਨਿਕਲ ਜਾਂਦੀਆਂ ਗੱਲਾਂ ਸਰ ਫਿਰ ਮੈਂ ਵੀ ਪਰਵਾਹ ਨਹੀਂ ਕੀਤੀ ਮੈਂ ਕਹਿੰਦਾ ਜੋ ਕਹਿੰਦਾ ਕਹਿਣ ਦੋ ਜੇ ਪਾਲੀ ਸਰ ਟ੍ਰੈਫਿਕ ਵਿੱਚ ਫਸੇ ਤੇ ਫਸੇ ਰਹਿਣ ਦੋ ਜੇ ਪਾਲੀ ਸਰ ਟ੍ਰੈਫਿਕ ਵਿੱਚ ਫਸੇ ਤੇ ਫਸੇ ਰਹਿਣ ਦੋ ਬਣੀ ਸਰ ਗੱਲ ਕਿਨੇ ਜੀ ਠੀਕ ਆ ਪੁੱਤਰ ਕਹਿਣੀ ਆ ਤੇ ਮੰਨ ਲੈਣੀ ਅਦਰਵਾਈਜ਼ ਚਲੋ पिछे लटकाई छितरी दा सासरिया एक तरीका हाल चाल है मम्मी डैडी दा ठीक है सब ठीक है तू किदा ਤੁਹਾਡੇ ਕੋਲ ਆ ਗਿਆ ਠੀਕ ਹੋਣਾ ਜੀ ਉਹ ਤੇ ਮੈਂ ਠੀਕ ਹੈ ਪਰ ਅੱਜ ਤੁਸੀਂ ਸਰ ਆਪਣੀ ਯੂਨੀਫਾਰਮ ਚ ਨਹੀਂ ਹੈ ਮੈਂ ਅੱਜ ਕੰਮ ਦਾ ਪਤਾ ਕਰਨ ਗਿਆ ਸੀ ਕੰਮ ਦਾ ਪਤਾ ਕਰਨ ਗਿਆ ਸੀ ਹਾਂ ਜੀ ਲਾ ਵੀ ਖੁਸ਼ ਕੀਤਾ ਉਹ ਬੱਲੇ ਬੱਲੇ ਜੋੜੇ ਖੁਸ਼ ਕੀਤਾ ਮਤਲਬ ਤੂੰ ਯਾਰ ਕੰਮ ਦਾ ਪਤਾ ਕਰਨ ਗਿਆ ਮੈਨੂੰ ਬਹੁਤ ਖੁਸ਼ੀ ਹੋਈ ਜੀ ਕੀ ਮਤਲਬ ਤੂੰ ਸੋਚ ਲਿਆ ਆਖਿਰਕਾਰ ਕਿ ਹੁਣ ਤੂੰ ਕੰਮ ਕਰਨਾ ਸ਼ੁਰੂ ਕਰ ਲਓ ਜੀ ਆ ਦਿਓ ਮੁੰਡੇ ਨੂੰ ਵਧਾਈਆਂ ਮਤਲਬ ਕਿਆ ਬਾਤ ਹੈ ਬਸ ਬਸ ਜਾ ਜੀ ਆਣਾ ਦੋ ਬਸ ਬਸ ਠਹਿਰ ਜਾ ਪੁੱਤਰ ਸ਼ੁਰੂ ਤੇ ਕਰ ਲੈਂਦੇ ਜਿੱਤੇ ਉਹਨਾਂ ਨੇ ਪਹਿਲਾਂ ਹੀ ਫੋਨ ਕੀਤਾ ਅੱਛਾ ਖਲੋ ਜਾ ਇੱਕ ਮਿੰਟ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ
ਕੌਣ ਸਾਹਿਬ? ਮੈਂ ਤੁਹਾਡੀ ਸੋਚ ਅੱਛੀ ਹੈ ਵੈਸੇ, ਦੇਣਾ ਚਾਹੀਦਾ ਜੀ ਆਪਾਂ ਹੁਣ ਵਾਰ-ਵਾਰ ਮੈਂ ਫੋਨ ਕਰੀਏ ਚੰਗਾ ਜਿਹਾ ਲੱਗਦਾ ਨਾ। ਹਾਂ ਗੈਸ ਬਿਲਕੁਲ ਸਹੀ ਗੱਲ ਹੈ, ਨਹੀਂ ਐਸੀ ਵੀ ਕੋਈ ਗੱਲ ਨਹੀਂ, ਕਰ ਲਿਆ ਕਰੋ, ਪਰ ਨਹੀਂ ਉਹ ਤੁਹਾਡਾ ਪ੍ਰੋਗਰਾਮ ਹਰ ਵਾਰੀ ਦੇਖੀਦਾ। ਹਾਂ ਸੋਚ ਚੰਗੀ ਸੋਚ ਰੱਖਣੀ, ਪਰ ਏਡੇ ਲੰਬੇ ਗੈਪ ਵਾਲੀ ਨਹੀਂ ਰੱਖਣੀ, 6-6 ਮਹੀਨੇ ਵਾਲੀ ਛੋਟੀ ਕਰੋ ਥੋੜੀ। ਨਹੀਂ ਮੈਂ ਇਹ ਨਹੀਂ ਕਹਿ ਰਿਹਾ ਸੋਚ ਛੋਟੀ ਕਰੋ, ਸੋਚ ਵੱਡੀ ਰੱਖੋ ਪਰ ਗੈਪ ਛੋਟਾ ਕਰੋ, ਮਹੀਨੇ ਛੋਟੇ ਕਰੋ, ਇੱਕ ਮਹੀਨਾ ਰੱਖ ਲਓ, ਦੋ ਹਫ਼ਤੇ ਰੱਖ ਲਓ, ਕਾਰਡ ਵੱਡਾ ਪਾ ਲਓ। ਹੈਂ ਕੀ ਪਤਾ ਕਾਰਡ ਮਤਲਬ 6 ਮਹੀਨੇ ਚ ਇੱਕ ਹੀ ਮਿਲਦਾ। ਕੋਈ ਛੋਟਾ ਬੰਦਾ ਵੱਡੇ ਕਾਰਡ ਦੀ ਗੱਲ ਕਰ ਰਿਹਾ ਨਾ ਕਰ ਪੁੱਤਰ ਨਾ ਕਰ। ਮੈਂ ਅੱਜ ਤੂੰ ਕੰਮ ਦੀ ਗੱਲ ਕੀਤੀ ਕਿ ਤੂੰ ਕੰਮ ਕਰ ਰਿਹਾ ਕੰਮ, ਮੈਨੂੰ ਖੁਸ਼ੀ ਹੈ ਉਸ ਗੱਲ ਦੀ, ਮੈਂ ਚਾਹੁੰਦਾ ਨਹੀਂ ਤੇਰੀ ਬੇਇੱਜ਼ਤੀ ਕਰਾਂ ਤੇ ਤੂੰ ਨਾ ਕਰ ਇਦਾਂ। ਠੀਕ ਆ ਹੁਣ ਨਹੀਂ। ਹਾਂਜੀ ਹੈਲੋ। ਹਾਂਜੀ ਤੇ ਸਰ ਅੱਛਾ ਅੱਛਾ ਲੱਗ ਰਿਹਾ ਸ਼ੋ? ਮੈਂ ਕਹਿੰਦਾ ਬੜਾ ਨਜ਼ਾਰਾ ਆਉਂਦਾ ਜੀ ਰਾਤ ਨੂੰ ਆਈਦਾ ਨਾ, ਮੈਨੂੰ ਲੱਗਦਾ ਹੁਣ ਤੁਹਾਡੀ ਬ੍ਰੇਕ ਦਾ ਵੀ ਟਾਈਮ ਆਉਣਾ। ਓਏ ਹੋਏ ਹੋਏ ਹੈ, ਇਹਨੂੰ ਕਹਿੰਦੇ ਆ ਅਸਲੀ ਵੀਅਰ, ਜਿਨ੍ਹਾਂ ਨੂੰ ਪਤਾ ਹੁੰਦਾ ਕਿ ਬ੍ਰੇਕ ਦਾ ਟਾਈਮ ਪਤਾ ਲੱਗ ਜਾਂਦਾ ਇਹਨੂੰ, ਬ੍ਰੇਕ ਦਾ ਟਾਈਮ ਆਉਣ ਵਾਲਾ, ਤੁਹਾਡੀ ਸਕਰੀਨ ਨਾ ਪਿੱਛੇ ਚਲੀ ਜਾਂਦੀ ਹੈ। ਅੱਛਾ ਅੱਛਾ ਲੈ ਵੀ ਕਿ ਟੈਕਨੀਕਲ ਗੁਰੂ ਸਾਰੇ ਪਾਸੇ ਬੈਠੇ ਆ, ਮੈਂ ਲਾ ਲਿਆ ਸਰ ਪਿੱਛੇ। ਲਓ ਜੀ ਫਿਰ ਤੁਸੀਂ ਨਹੀਂ ਪਿੱਛੇ ਜਾਣਾ, ਸਾਨੂੰ ਥੋੜਾ ਜਿਹਾ ਪਿੱਛੇ ਜਾਣ ਦਿਓ, ਸਾਨੂੰ ਪਿੱਛੇ ਕੰਮ ਹੈ ਕੋਈ, ਤੇ ਅਸੀਂ ਪਿੱਛੋਂ ਕੰਮ ਕਰਕੇ ਆਏ ਤੇ ਤੁਸੀਂ ਫਟਾਫਟ ਅੱਗੇ ਆ ਜਾਓ, ਆਹਾਂ ਨੂੰ ਪਿੱਛੇ ਜਾਣ ਦਿਓ, ਆਹੀ ਆਏ ਪਿੱਛੋਂ ਹੋ ਕੇ ਇਸੇ ਪ੍ਰੋਗਰਾਮ ਦੀ ਵਾਪਸੀ ਜਿਹਦਾ ਨਾਮ ਹੈ ਪਿੱਛੋਂ ਪਿੱਛੋਂ। ਨਹੀਂ ਜੀ ਜਨਾਬ ਆਜੋ। ਚਲੋ ਜੀ ਛੋਟੀ ਜੀ ਬ੍ਰੇਕ ਤੋਂ ਬਾਅਦ ਫਿਰ ਤੋਂ ਦੁਬਾਰਾ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ ਸ਼ੋਅ ਦੇ ਵਿੱਚ, ਜਿਹਦਾ ਨਾਮ ਹੈ ਜੀ ਜੀ ਜਨਾਬ ਜੀ ਜਨਾਬ ਤੇ ਜੀ ਜਨਾਬ। ਔਰ ਬੜਾ ਖੁਸ਼ੀ ਦਾ ਦਿਨ ਹੈ ਜੀ ਕਿ ਅੱਜ ਜੋਨਾ ਸਾਹਿਬ ਕੰਮ ਦੀ ਗੱਲ ਕਰ ਰਹੇ, ਪਰ ਇਹਨਾਂ ਨਾਲ ਕੰਮ ਦੀ ਗੱਲ ਹਜੇ ਹੋ ਨਹੀਂ ਪਾ ਰਹੀ ਕਿਉਂਕਿ ਸਾਡੇ ਕਾਲਰਾਂ ਦੀ ਗੱਲ ਚੱਲ ਰਹੀ ਹੈ, ਉਹਨਾਂ ਨਾਲ ਗੱਲ ਕਰਦੇ ਹਾਂ। ਹੈਲੋ। ਹਾਂਜੀ ਹੈਲੋ ਹੈਲੋ ਪਾਜੀ ਕਿਤੇ ਫੋਨ ਤੇ ਨਹੀਂ ਸੁਣ। ਅੱਛਾ ਹਾਂ ਮੈਂ ਦੇਖਿਆ ਪਰਸੋਂ ਦੀ ਗੱਲ ਹੈ, ਲਾਈਨ ਸਰ ਉਧਰ ਵੀ ਪੁਲਿਸ ਹੀ ਆ। ਹੈ ਉਧਰ ਵੀ ਪੁਲਿਸ ਆ? ਹਾਂਜੀ ਸਰ। ਓਹੋ ਮਹਿਕਮੇ ਚ ਜੁੜ ਗਈ ਹੋਣੀ ਗੱਲ ਕਿਤੇ। ਕੀ ਕਹੇਗੀ ਜੀ? ਹੈ ਕੀ ਕਹੇਗੀ? ਉਹ ਕਹਿੰਦੀ ਜਿਹੜਾ ਨਿੱਕਾ ਜਿਹਾ ਮੁੰਡਾ ਖਲੋਤਾ ਛਿੱਤਰ ਮਾਰੋ ਉਹਦੇ। ਉਹ ਕਹਿੰਦੀ ਪੁਲਿਸ ਆਨ। ਮੈਂ ਉਹਦੀ ਗੱਲ ਨਹੀਂ ਮੰਨਣੀ ਬੇਟਾ, ਨਾ ਨਾ ਤੂੰ ਅੱਜ ਕੰਮ ਦੀ ਗੱਲ ਕਰਦੇ ਤਾਂ ਐਵੇਂ ਪਾਗਲ ਆ, ਯੂੰ ਹੀ ਬੋਲਦੇ ਨੇ, ਗੱਲਾਂ ਕਰਦੇ ਰਹਿੰਦੇ। ਹੈਲੋ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਵੀਰੇ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਬਿਲਕੁਲ ਠੀਕ ਠਾਕ, ਤੁਸੀਂ ਸੁਣਾਓ ਕਿਦਾਂ ਜੀ? ਬਹੁਤ ਵਧੀਆ ਸਰ, ਕੌਣ ਸਾਹਿਬ ਬੋਲ ਰਹੇ? ਕੀ ਕਰਦੀਆਂ ਸਰਕਾਰਾਂ? ਸਰਕਾਰਾਂ ਪਤਾ ਨਹੀਂ ਕੀ ਕਰਦੀਆਂ, ਮਹਿਕਮੇ ਵਾਲੇ ਤੇ ਤੰਗ ਹੀ ਹੈ। ਹੈਲੋ ਬੱਲੇ ਪਾਲੀ ਵੀਰ, ਪਾਲੀ ਵੀਰ ਬੜੇ ਐਕਸ਼ਨ ਲੈਂਦਾ ਮੇਰਾ ਵੀਰ। ਹਾਂ ਮਿਹਰਬਾਨੀ ਜੀ ਮਿਹਰਬਾਨੀ, ਮਾੜੇ ਮੋਟੇ ਐਕਸ਼ਨ। ਪਾਲੀ ਵੀਰ ਪਿਛਲੇ ਵੀਕ ਮੇਰਾ ਵੀਰ ਆਇਆ ਨਹੀਂ ਸੀਗਾ, ਫਿਰ ਮੈਂ ਤੁਹਾਨੂੰ ਮਿਸ ਕੀਤਾ ਮੇਰਾ ਵੀਰ। ਥੈਂਕ ਯੂ ਸੋ ਮਚ ਸਰ, ਉਹ ਮੇਰੀ ਤਬੀਅਤ ਥੋੜੀ ਜਿਹੀ ਢਿੱਲੀ ਸੀਗੀ। ਥੈਂਕ ਯੂ ਪਾਲੀ ਵੀਰ, ਮੈਂ ਯੂਕੇ ਤੋਂ ਬੋਲਦਾ ਮੇਰਾ ਵੀਰ, ਰੌਕੀ ਬੋਲਦਾ, ਰੌਕੀ। ਓ ਬੱਲੇ ਬੱਲੇ ਬੱਲੇ, ਰੌਕੀ ਸਾਹਿਬ ਕਿੱਦਾਂ? ਠੀਕ ਠਾਕ ਹੋ? ਬਿਲਕੁਲ ਠੀਕ ਆ ਮੇਰਾ ਵੀਰ। ਤੇ ਕਿੱਦਾਂ ਲਾਈਫ, ਕਿੱਦਾਂ ਸਮੂਥ ਐਂਡ ਫਾਈਨ? ਨਾਈਸ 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 ਨਾਈਸ। ਹੋਰ ਮੇਰਾ ਜੀਣਾ ਕਿੱਦਾਂ? ਮੈਂ ਜੀਣੇ ਸ਼ੀਨ ਬਹੁਤ ਮਿਸ ਕੀਤਾ, ਜਿਲੇ ਪਹਿਲਾਂ ਨਹੀਂ ਆਇਆ ਸੀਗਾ, ਤੇ ਮੈਂ ਕਿਹਾ ਚੱਲ ਬਾਅਦ ਚ ਲਾਨੇ ਆ, ਨਾਲੇ ਪਾਲੀ ਭਾ ਨਾਲ ਗੱਲ ਕਰਦੇ ਆ, ਨਾਲੇ ਜੀਣੇ ਨਾਲ ਕਰਦੇ ਆ। ਸਤਿ ਸ੍ਰੀ ਅਕਾਲ ਰੋਕੀ ਭਾਜੀ। ਆ ਦੇਖ ਲਓ, ਇਹ ਪਹਿਲਾ ਜੀਣਾ ਹੈ ਜਿਹਦੇ ਕੋਲ ਜੀਣਾ ਦਾ ਘਾਟਾ, ਆ ਨਿਕਰਾ ਪਾ ਕੇ ਆ ਜਾਂਦਾ ਜੀ। ਆ ਜੀਣੇ ਮੇਰੇ ਮਾਂ ਬਾਪ ਦੇ ਜੀਣੇ ਜੁਕੇ ਤੋਂ। ਰੋਕੀ ਬੋਲਦਾ ਜੁਕੇ? ਹਾਂ ਰੋਕੀ ਬੋਲਦਾ ਜੁਕੇ ਤੋਂ। ਸਤਿ ਸ੍ਰੀ ਅਕਾਲ ਰੋਕੀ ਭਾਜੀ, ਕਿਵੇਂ ਹੋ? ਵਕਤ ਦੀ ਨਜ਼ਾਕਤ ਤੇ ਵਕਤ ਦੀ ਕੀਮਤ ਦਾ ਇਹਨਾਂ ਨੂੰ ਨਹੀਂ ਪਤਾ। ਇਹ ਦੋਨੋਂ ਫਿਲਮਾਂ ਬਹੁਤ ਵਧੀਆ ਦੇਖੀ। ਅੱਛਾ ਜੀਨੇ ਇੱਕ ਗੱਲ ਦੱਸ ਮੈਨੂੰ, ਜੀਨੇ ਇੱਕ ਗੱਲ ਦੱਸ, ਜਿਹੜੀ ਲਵਜੂ ਆ, ਹਾਂਜੀ, ਇਹ ਪੈਟਰੋਲ ਤੇ ਚੱਲਦੀ, ਬਹੁਤ ਤੇਜ਼ ਬੋਲਦੀ ਆ ਯਾਰ। ਪਤਾ ਨਹੀਂ ਜੀ, ਪਤਾ ਨਹੀਂ ਤੇਜ਼ ਬੋਲਦੀ ਹੈ ਨਾ? ਨਹੀਂ ਨਹੀਂ ਹੁਣ ਨਹੀਂ, ਪੈਟਰੋਲ ਤੇ ਭਾਜੀ ਦਾ। ਹਾਂ ਨਹੀਂ ਨਹੀਂ ਹੁਣ ਨਹੀਂ, ਪਰ ਹੁਣ ਇਹਨੇ ਗੈਸ ਕੇਟਰ, ਅੱਛਾ ਗੈਸ ਕੇਟਰ ਰਖਾਈ ਆ ਜੀ। ਅੱਛਾ ਚੱਲ ਕੋਈ ਨਹੀਂ, ਮੈਂ ਨਹੀਂ ਲਵਜੂ ਬੋਲੀਆਂ ਤਾਂ ਬਹੁਤ ਸੋਹਣੀਆਂ ਪਾਉਂਦੀ ਆ, ਤੇ ਮੈਂ ਕਿਹਾ ਬਹੁਤ ਤੇਜ਼ ਬੋਲਦੀ ਤਾਂ ਮਾਈਂਡ ਨਾ ਕਰੀ। ਪਾਲੀ ਭਾਜੀ ਹੱਸਦੇ ਆ,
ਉਹ ਮੈਂ ਮੇਰੇ ਮੈਨੂੰ ਗੱਲ ਸੁਣ ਕੇ ਹਾਸਾ ਆ ਗਿਆ, ਕਹਿੰਦੇ ਪੈਟਰੋਲ ਤੇ ਚੱਲਦੀ ਹੈ, ਦੱਸੋ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਭਾਈ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ, ਹਾਂਜੀ ਹਾਂਜੀ, ਅੱਛਾ ਜੀ, ਮੈਂ ਉਹਨਾਂ ਦਾ ਬ੍ਰਦਰ ਬੋਲਦਾ, ਮੈਂ ਦਵਿੰਦਰ ਬੋਲਦਾ ਹਾਂ। ਮੈਂ ਤਾਂਹੀਓ ਹੈਰਾਨ ਹੋ ਗਿਆ, ਮੈਂ ਕਿਹਾ ਇੱਕਦਮ ਕਿੱਦਾਂ ਚੇਂਜ ਹੋ ਗਈ ਆਵਾਜ਼, ਮੈਂ ਵੀ ਕਾਲ ਸੀਰੀਅਸਨੈਸ ਕਿੱਥੋਂ। ਨਹੀਂ ਨਹੀਂ ਸੌਰੀ, ਹੈ ਨਾ, ਤੇ ਮੈਂ ਇੱਕ ਦੋ ਵਾਰੀ ਫੋਨ ਕੀਤਾ, ਤੁਸੀਂ ਨਹੀਂ ਸੀਗੇ, ਤੇ ਜੀਣੇ ਭਾਜੀ ਨਾਲ ਗੱਲ ਹੋਈ ਸੀਗੀ। ਅੱਛਾ, ਮੇਰੇ ਨਾਲ ਬਹੁਤ ਗੱਲ ਕਰੀ, ਬਹੁਤ ਜ਼ਿਆਦਾ ਵਧੀਆ। ਇਹ ਬਹੁਤ ਕਮਾਲ ਦਾ ਆਦਮੀ ਹੈ ਜੀ, ਇਹ ਤਾਂ ਤੁਹਾਨੂੰ ਟੈਲੈਂਟ ਨਹੀਂ ਪਤਾ। ਮੈਂ ਲੜਾਈ ਹੋ ਗਈ ਜੀ? ਨਹੀਂ, ਲੜਾਈ ਹਾਲੇ ਹੋਈ ਨੀ ਜੇ। ਹੁਣ ਪੁੱਤਰ ਤੂੰ ਨਾ ਕਰਾ ਦੀ, ਹਜੇ ਤੱਕ ਤੇ ਨਹੀਂ ਹੋਈ ਇੱਥੇ। ਉਹ ਕਹਿੰਦੇ ਦੂਜੇ ਘਰ ਆਂਟੀ, ਮੈਂ ਇੱਧਰ ਆ। ਉਹ ਯਾਰ, ਵੈਸੇ ਆਪਣੇ ਕਿਸੇ ਗੁਆਂਢੀਆਂ ਦੇ ਘਰ ਚੱਲ ਨਹੀਂ ਜਾਂਦੇ ਤੁਸੀਂ? ਨਹੀਂ ਜਾਂਦੇ? ਅੱਛਾ, ਉਦਾਂ ਠੀਕ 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 ਉਦਾਂ ਵੇ, ਉਦਾਂ ਲੜਾਈ ਤੇ ਨਹੀਂ ਹੋਈ? ਤੂੰ ਨਾ ਪਵਾ ਦੀ ਕਿਤੇ ਪੁੱਤਰ ਉਧਰ। ਨਹੀਂ ਨਹੀਂ ਨਹੀਂ, ਸ਼ਾਂਤੀ ਬਣਾਏ ਰੱਖੇ ਜੀ। ਹਾਂ, ਸ਼ਾਂਤੀ ਨਾਲ ਜੀ। ਨਾ, ਥੈਂਕ ਯੂ ਤੇਰਾ, ਥੈਂਕ ਯੂ ਅੰਕਲ ਜੀ, ਥੈਂਕ ਯੂ ਥੈਂਕ ਯੂ। ਰੋਜ਼ ਕਾਲ ਕਰਿਆ ਕਰੋ। ਓਕੇ ਪਾਲੀ ਵੀਰੇ, ਓਕੇ ਜੀ, ਥੈਂਕ ਯੂ ਸੋ ਮਚ। ਮੈਂ ਆ ਠੰਡ ਆ ਰਹੀ ਹੈ, ਠੰਡਾ ਆ ਰਹੀ ਹੈ ਤਾਂ ਪਵਾਉਂਦਾ, ਏਦਾਂ ਥੋੜੀ ਪਵਾਉਂਦਾ। ਠੰਡ ਬੜੀ ਹੋ ਗਈ ਆ, ਟੋਪੀਆਂ ਲੈ ਲੋ। ਯਾਰ, ਤੈਨੂੰ ਕੀ ਲੱਗਾ ਸੀ ਕਿ ਇਸ ਰਸਤੇ ਚੋਂ ਗਾਂਹ ਨਿਕਲ ਕੇ ਅੱਗੇ ਚੌਂਕ ਆ ਜਾਂਦਾ? ਲੋਕ ਬਾਹਰ ਮਾਰਕੀਟ 'ਚ ਫੇਰਦੇ ਆ ਸਮਾਨ, ਤੂੰ ਥਾਣੇ ਦੇ ਅੰਦਰ ਹੀ ਵੇਚਣ ਲੱਗ ਪਿਆ। ਜੇ ਰਾਹ ਛਿੰਦੇ ਥਾਣਾ ਆ ਗਿਆ ਤੇ ਥਾਣੇ ਵਾਲੇ ਵੀ ਟੋਪੀਆਂ ਲੈ ਲੋ। ਸਿਰ ਇਦਾਂ ਨਹੀਂ ਲੱਗ ਰਿਹਾ ਜਿੱਦਾਂ ਰੇੜੀ ਦੇ ਉੱਤੇ ਬੈਂਗਣ ਪਏ ਹੁੰਦੇ, ਉਹਦੇ ਉੱਤੇ ਇੱਕ ਟਮਾਟਰ ਪਿਆ ਹੁੰਦਾ ਇਕੱਲਾ। ਤੁਸੀਂ ਏਦਾਂ ਕਰੋ ਕਿ ਜ਼ਿਆਦਾ ਹਿੱਲੋ ਨਾ, ਇੱਥੇ ਖਲੋਤੇ ਰਹੋ ਚੁੱਪ ਕਰਕੇ, ਠੀਕ ਹੈ ਜੀ? ਤੇ ਬਹੁਤੀ ਗੱਲ ਨਹੀਂ ਕਰਨੀ, ਤੇ ਮੈਨੂੰ ਇੱਕ ਚੀਜ਼ ਸਮਝਾਓ ਕਿ ਕਿਹੜੇ ਹਿਸਾਬ ਨਾਲ ਤੁਸੀਂ ਇੱਥੇ ਟੋਪੀਆਂ ਪੇ। ਦੇਖ ਬਈ, ਮੈਂ ਤਾਂ ਬੰਦਾ ਪੱਗ, ਇਹਨੂੰ ਲੋੜ ਹੋਏਗੀ ਟੋਪੀ ਦੀ, ਲੈ ਜਾਂ ਹੋਏਗੀ ਉਹਨੂੰ। ਮਿੱਟੀ ਤਾਂ ਪਹਿਲੇ ਪਈ ਹੋਈ, ਸਰਕਾਰ ਨੇ ਪਾਈ ਹੋਈ ਆ। ਲੈ, ਇਹ ਤਾਂ ਸਰਕਾਰ ਨੇ ਟੋਪੀ ਪਾਈ, ਜਿਹੜੀ ਤੂੰ ਸਰਕਾਰਾਂ ਨੂੰ ਅੱਗੇ ਪਾਈਆ ਉਹ ਦੱਸ ਨਾ। ਲੇਟ ਆਣਾ, ਛੁੱਟੀ ਕਰ ਜਾਣਾ, 15-15 ਦਿਨ ਝੂਠ ਬੋਲ ਕੇ ਕਿਤੇ ਚੱਲ ਜਾਣਾ। ਉਹਨਾਂ ਨੇ ਵੀ ਤਾਂ ਪਾਈਆਂ ਸਰ, ਸੈਲਰੀ ਕਹਿ ਕੇ ਦਿੰਦੇ ਨਹੀਂ ਸਰ, ਕਿੰਨੇ ਦਿਨ ਹੋ ਗਏ। ਭੈਣ ਜੀ, ਇਹ ਟੋਪੀ ਨਿੱਘੀ ਆ, ਸਰਕਾਰ ਨੇ ਨਿੱਘੀ ਟੋਪੀ ਨਹੀਂ ਦਿੱਤੀ ਤੁਹਾਨੂੰ। ਤੇ ਨਿੱਘੀ ਲਾਊਡ ਨਹੀਂ ਹੈਗੀ ਡਿਊਟੀ 'ਚ? ਨਿੱਘੀ ਨਹੀਂ ਦਿੱਤੀ, ਨਿੱਕੀ ਤੇ ਦਿੱਤੀ ਹੋਣੀ, ਉਹ ਇਹਨੂੰ ਦੇ ਦੇ ਲਾਉਣੇ ਮੇਰੇ ਪੈਸੇ। ਮੈਂ ਉਦਾਂ ਨਿੱਕਾ, ਸਿਰ ਤਾਂ ਵੱਡੇ ਹੀ ਆ, ਵੱਡੀ ਹੀ ਆਊਗੀ, ਵੱਡੀ ਵੱਡੀ। ਅੱਛਾ, ਉਦਾਂ ਨਿੱਕਾ, ਸਿਰ ਵੱਡਾ ਤੇ ਦਿਮਾਗ? ਦਿਮਾਗ ਵੱਡਾ। ਕਿੰਨਾ ਕੁ ਵੱਡਾ? ਤਾਂ ਹੀ ਕੰਮ ਮਿਲ ਗਿਆ ਜੀ ਅੱਜ। ਉਹ ਗੱਲ ਤੇ ਸੱਚ ਠੀਕ ਹੈ। ਇੱਕ ਮਿੰਟ ਯਾਰ, ਇਦਾਂ ਲੱਗਦਾ ਨਾ ਜਿਵੇਂ ਆਈਸਕ੍ਰੀਮ ਵਾਲਾ ਕੋਨ ਇਦਾਂ ਰੱਖਦਾ ਹੁੰਦਾ, ਆਈਸਕ੍ਰੀਮ ਕੱਢ ਕੇ, ਬਾਕੀ ਸਿਰ ਤੋਂ ਲੱਗਦਾ ਜੀ। ਤੂੰ ਉਹ ਛੱਡ ਯਾਰ, ਤੂੰ ਸਿਰ ਮੈਨੂੰ ਇੱਕ ਗੱਲ ਦੱਸ। ਅੱਛਾ ਚੱਲ, ਜੇ ਤੂੰ ਟੋਪੀਆਂ ਵੇਚਣ ਆ ਹੀ ਗਿਆ, ਮੈਂ ਆਪਣੇ ਬੱਚਿਆਂ ਵਾਸਤੇ ਲੈ ਲੈਣਾ। ਬੱਚਿਆਂ ਦੀ ਹੈਗੀਆਂ ਟੋਪੀਆਂ? ਹੈਗੀਆਂ ਜੀ, ਸਾਰਿਆਂ ਵਾਸਤੇ ਹੈਗੀਆਂ। ਵੈਰਾਈਟੀ ਦਿਖਾ, ਬਾਹਰ ਚੱਲੋ। ਹਾਏ ਸਰ, ਕੀ ਕਹਿ ਰਹੇ? ਚੱਲ ਅੰਦਰ ਜਾ। ਬਾਹਰ ਚੱਲੇ ਦਾ ਕੀ ਮਤਲਬ ਹੈ? ਬਾਹਰ ਪਈਆਂ ਜੀ, ਹੱਥ ਥੱਲੇ ਕਰ ਲੈ ਟੋਪੀਆਂ, ਬਾਹਰ ਹੱਥ ਥੱਲੇ ਕਰ ਲੈ, ਹੱਥ ਥੱਲੇ ਕਰ ਲੈ, ਸਾਰੀਆਂ ਟੋਪੀਆਂ ਬਾਹਰ ਪਈਆਂ ਜੀ। ਬਾਹਰ ਕਿ ਜੇ ਵੇਚਣ ਅੰਦਰ ਆਇਆ ਤੇ ਫਿਰ ਤੂੰ ਬਾਹਰ ਮੰਗਾ ਲਓ ਜੀ, ਮੰਗਾ ਲਓ, ਮੰਗਾ ਅੰਦਰ ਲਿਆ ਲਿਆ ਜਾ ਜਾ, ਉਹਨੂੰ ਕਹਿ ਲਿਆ ਜਾ, ਸਾਰਾ ਬੈਗ ਚੁੱਕ ਲਿਆ, ਸਾਰਾ ਬੈਗ ਚੁੱਕ ਲਿਆ ਜਾ। ਮੈਂ ਤਾਂ ਕਰ, ਤੂੰ ਸਭ ਤੋਂ ਪਹਿਲਾਂ ਤੂੰ ਮੈਨੂੰ ਤੇਰੀ ਸ਼ਕਲ ਹੀ ਚੰਗੀ ਲੱਗਦੀ। ਓ ਛਿੰਦੇ, ਇਹਨੂੰ ਇੱਕ ਟੀ ਸ਼ਰਟ ਦੇ ਨਵੀਂ, ਆ ਸਾਰਾ ਕੁਝ ਮੈਚਿੰਗ ਪਾ ਕੇ ਆ ਗਿਆ, ਮੈਨੂੰ ਤਾਂ ਲੱਭਣ ਨਹੀਂ ਡਿਆ। ਚਲ ਓਏ, ਉਹ ਵਾਲੀ ਟੋਪੀ ਪਾ ਕੇ ਆਇਓ ਜਿਹਦੇ ਨਾਲ ਮੂੰਹ ਕਵਰ ਹੁੰਦਾ, ਬਾਂਦਰੀ ਟੋਪੀ। ਆਇਆ ਤੂੰ ਟੋਪੀਆਂ ਵੇਚਣ, ਕੁਛ ਹੋਰ ਬਣ ਕੇ ਆਈ ਹੁਣ? ਹਾਂ, ਕਾਲਾ ਕਾਲਾ ਕਾਲਾ, ਓਏ ਕਾਲਾ ਸ਼ਾਕਾਲਾ, ਤੇਰਾ ਦਿਲਦਾਰ ਸੀ ਇਹ।
ਉਹ ਕਾਲਾ ਚਾਹ ਕਾਲਾ ਗਾਣਾ ਹੁਣ ਤੇ ਅਗਲੀ ਲੈਣ ਹੀ ਨਹੀਂ ਗਾਈ ਦਿਲਦਾਰ ਵਾਲੀ ਤੇ ਉਹਨੇ ਲੈਣ ਹੀ ਨਹੀਂ ਗਾਈ ਤੂੰ ਪਹਿਲੇ ਚੁੱਕ ਲਈ ਮੈਂ ਕਿਹਾ ਸ਼ਾਇਦ ਉਹੀ ਗਾਣ ਲੱਗੀ ਹੋਵੇ ਜੀ ਤੈਨੂੰ ਬਹੁਤ ਲੱਗਦਾ 8 ਦਿਨ ਹੋ ਗਏ ਤੈਨੂੰ ਕਬਜ਼ਾ ਉਹ ਨਹੀਂ ਲੱਗੀ ਤੈਨੂੰ ਅਜੇ ਖੁੱਲ ਕੇ ਹਾਂ ਹਾਂਜੀ ਸਰ ਬੋਲੀ ਸੁਣਾਉਂਦੀ ਮੈਂ ਨਹੀਂ ਤੂੰ ਆਹੀ ਸੁਣਾ ਕਾਲਾ ਸ਼ਾਹ ਕਾਲਾ ਕਾਲਾ ਸ਼ਾਹ ਕਾਲਾ ਉਹ ਕਾਲਾ ਸ਼ਾਹ ਕਾਲਾ ਜਿਹੜਾ ਆਇਆ ਸੀ ਲੱਗਦਾ ਪੂਰਾ ਕਾਂ ਉਹ ਕਾਲਾ ਸ਼ਾਹ ਕਾਲਾ ਉਹ ਕਾਲਾ ਸ਼ਾਹ ਕਾਲਾ ਬਸ ਹਾਂਜੀ ਸਰ ਬਸ ਨਹੀਂ ਸਰ ਟਰੱਕ ਉਹ ਵੀ ਵਧੀਆ ਹੁੰਦਾ ਸਰ ਬੱਸ ਦੇ ਬਰਾਬਰ ਹੀ ਹੁੰਦਾ ਮੈਂ ਦੇਖਿਆ ਕਦੀ ਕਦੀ ਅੱਗੇ ਨਿਕਲ ਜਾਂਦਾ ਸਰ ਉਹਦੇ ਤੋਂ ਕੱਢੋ ਟਾਈਮ ਆਓ ਥੱਲੇ ਕਿਸੇ ਦਿਨ ਇਹਨੂੰ ਸਰ ਦਊ ਕਿਸੇ ਦਿਨ ਹਾਥੀ ਦੇ ਥੱਲੇ ਛੋਟੇ ਹਾਂਜੀ ਸਰ ਪੁੱਤਰ ਉਹਨੇ ਕਹਿਣਾ ਮੈਂ ਨਾਲ ਜਾਣਾ ਮੈਂ ਤਾਂ ਨੀ ਲੈ ਕੇ ਤੁਰ ਪਿਆ ਮੈਂ ਕੀ ਪਤਾ ਗੱਲ ਹੋਈ ਹੋਵੇ ਜੀ ਤੁਹਾਡੀ ਆਪਸ ਮੇਰੀ ਕੋਈ ਗੱਲ ਨੀ ਹੋਈ ਤੂੰ ਨਾ ਤਫਤੀਸ਼ ਕਰ ਬੋਤੀ ਸਮਝ ਆਈ ਤੈਨੂੰ ਜਾਣਾ ਪਾਲੀ ਦੇ ਨਾਲ ਓ ਨੀ ਨਾ ਜਾਣਾ ਪਾਲੀ ਦੇ ਨਾਲ ਸੁਣ ਸੰਗ ਹੈ ਕੋਈ ਗੁਮਨਾਮ ਹੈ ਕੋਈ ਯਾਰ ਇਹ ਕੌਣ ਹੈ ਕੌਣ ਆਈ ਹੈ ਉਹ ਭਾਜੀ ਕੌਣ ਹੋ ਤੁਸੀਂ ਤੁਹਾਡੀ ਕੀ ਮਾਸੀ ਕੋਈ ਅੱਜ ਕਿਸੇ ਦੇ ਨਾਲ ਲੱਭਦੇ ਪਏ ਯਾ ਭੂਆ ਗਵਾਚ ਗਈ ਇਹ ਕਿਸ ਤਰ੍ਹਾਂ ਮਤਲਬ ਤੁਹਾਡੀ ਕਾਣੀ ਮੱਝ ਦਾ ਕੱਟਾ ਗਵਾਚ ਗਿਆ ਉਹ ਲੱਭਦਾ ਲੱਭ ਲਓ ਤੁਹਾਡੀ ਮੈਚਿੰਗ ਕਰਦਾ ਤੁਸੀਂ ਉਹਨੂੰ ਲੱਭਣਾ ਉਹਦੇ ਤੇ ਕਰੋਸ਼ੀਆ ਬਣਾਉਣਾ ਇੱਕ ਮਿੰਟ ਜੀ ਪਹਿਲੀ ਗੱਲ ਤਾਂ ਇਹ ਦੱਸੋ ਤੁਸੀਂ ਕੌਣ ਹੋ ਹਾਂਜੀ ਪੁੱਤਰ ਕੀ ਹੋਣ ਡਿਆ ਤੈਨੂੰ ਕਾਹਦਾ ਹਾਸਾ ਹੋਣ ਡਿਆ ਤੈਨੂੰ ਬਸ ਹਾਸਾ ਹਾਸਾ ਆ ਗਿਆ ਜੀ ਅੱਗੇ ਆ ਹਾਂ ਹਾਂ ਚੱਲ ਹਾਂਜੀ ਤੁਸੀਂ ਕੌਣ ਹੋ ਮਾਰੇ ਗੁਮਨਾਮ ਹੈ ਹੁਣੇ ਤੂੰ ਕਹਿੰਦਾ ਟੋਪੀਆਂ ਵੇਚਦਾ ਤੇ ਹੁਣੇ ਤੂੰ ਆ ਕੀ ਵੇਚਣ ਲੱਗ ਗਿਆ ਪੰਡ ਭਰੀ ਪਈ ਆ ਬਾਹਰ ਹੈ ਆ ਛੋਟੀਆਂ ਮੋਟੀਆਂ ਚੀਜ਼ਾਂ ਚੱਕ ਲਿਆ ਪੰਡ ਦਾ ਤੇ ਮੈਨੂੰ ਪਤਾ ਨਹੀਂ ਤੇਰੇ ਚੰਡ ਜ਼ਰੂਰ ਪੈ ਜਾਣੀ ਜੇ ਤੂੰ ਇੱਕ ਦੁਬਾਰਾ ਹੋਰ ਝੂਠ ਬੋਲਿਆ ਸਰ ਇਹ ਕਿਤੇ ਉਹ ਤੇ ਨਹੀਂ ਜਿਹੜੇ ਮਹੱਲੇ ਦੇ ਬਾਹਰ ਟਰੱਕ ਰੋਕ ਕੇ ਕਹਿੰਦੇ ਹੁੰਦੇ ਤੂੰ ਐਦਾਂ ਕਰ ਤੂੰ ਪੁੱਤਰ ਬਾਹਰ ਚੱਲ ਤੂੰ ਮੈਨੂੰ ਪਸੰਦ ਹੀ ਨਹੀਂ ਆਇਆ ਇੱਕ ਵਾਰੀ ਫੇਰ ਬਾਹਰ ਚੱਲ ਦਫਾ ਹੋ ਜਾ ਚੱਲ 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 ਮੈਨੂੰ ਤੂੰ ਅੱਜ ਪਸੰਦ ਹੀ ਨਹੀਂ ਮੈਂ ਤੈਨੂੰ ਇਗਨੋਰ ਕਰਨਾ ਚਾਹੁੰਦਾ ਚਲਾ ਜਾ ਮੈਂ ਤੈਨੂੰ ਕਹਿਣ ਡਿਆ ਚਲਾ ਜਾ ਫੇਰ ਉਹੀ ਗੱਲ ਬੜਾ ਪਿਉ ਜਾ ਜੀ ਹੈ ਮਾੜਾ ਜਾ ਕੰਮ ਕੀ ਮਿਲ ਗਿਆ ਤੈਨੂੰ ਅੱਜ ਗੱਲਾਂ ਆਉਣ ਲੱਗ ਗਈਆਂ ਇੱਕ ਮਿੰਟ ਜੀ ਬ੍ਰੇਕ ਦਾ ਟਾਈਮ ਹੋਇਆ ਬ੍ਰੇਕ ਤੋਂ ਬਾਅਦ ਲੈਣੇ ਜੀ ਤੁਹਾਡੀ ਕਾਲ ਇੱਕ ਮਿੰਟ ਰੁਕਿਓ ਜਰਾ ਓਏ ਜੀ ਕਿਉਂ ਚਪੇੜਾ ਖਾਣੀ ਆ ਤੂੰ ਲਓ ਜੀ ਬ੍ਰੇਕ ਦਾ ਵੇਲਾ ਹੋ ਗਿਆ ਮੈਂ ਸੁਣਿਆ ਹੁਣੇ ਹੁਣੇ ਪਾਲੀ ਸਰ ਤੋਂ ਆਇਓ ਬ੍ਰੇਕ ਤੋਂ ਬਾਅਦ ਇਸੇ ਪ੍ਰੋਗਰਾਮ ਜਿਹਦਾ ਨਾਮ ਹੈ ਜੀ ਜਨਾਬ ਵੈਲਕਮ ਬੈਕ ਇੱਕ ਵਾਰੀ ਫਿਰ ਸਵਾਗਤ ਹੈ ਪ੍ਰੋਗਰਾਮ ਜੀ ਜਨਾਬ ਦੇ ਵਿੱਚ ਅਤੇ ਜੀ ਸਾਡੇ ਜੋਨਾ ਸਾਹਿਬ ਅੱਜ ਮਤਲਬ ਕੁਛ ਕੰਮ ਦੀ ਗੱਲ ਕਰਕੇ ਆਏ ਹੈ ਪਰ ਉਹਨਾਂ ਦੇ ਕੰਮ ਤੋਂ ਪਹਿਲਾਂ ਮੈਨੂੰ ਇੱਕ ਕੰਮ ਹੋਰ ਯਾਦ ਆ ਗਿਆ ਜਿਹੜਾ ਕਿ ਤੁਹਾਡੇ ਨਾਲ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ ਜਿੰਨੇ ਵੀ ਸਾਡੇ ਅਮੈਰੀਕਨ ਵਿਊਰਸ ਇਸ ਵੇਲੇ ਪ੍ਰੋਗਰਾਮ ਦੇਖ ਰਹੇ ਬੇਟਾ ਫੋਨ ਚੱਕ ਅਤੇ ਹੋਲਡ ਰੱਖ ਵਿਊਜ਼ ਦੇਖ ਰਹੇ ਨੇ ਉਹਨਾਂ ਨੂੰ ਮੈਂ ਬੜੀ ਵਧੀਆ ਇਨਫੋਰਮੇਸ਼ਨ ਦੇਣਾ ਚਾਹੁੰਦਾ ਕਿ ਜਸ ਹਿੰਦੀ ਜਿਵੇਂ ਕਿ ਤੁਹਾਨੂੰ ਪਤਾ ਕਿ ਤੁਹਾਡੇ ਟੀ ਵੀ ਸਕਰੀਨਸ 'ਤੇ ਆ ਚੁੱਕਿਆ ਆ ਮੈਗਾ ਪੈਕ ਦਾ ਜਿਹੜਾ ਹਿੱਸਾ ਆ ਉਹ ਤਾਂ ਤੁਸੀਂ ਸਾਡਾ ਚੈਨਲ ਜਸ ਪੰਜਾਬੀ ਸੋਰੀ ਜਸ ਹਿੰਦੀ ਦੇਖ ਸਕਦੇ ਹੋ ਜਿਹਦੇ 'ਤੇ ਹਿੰਦੀ ਦੇ ਵਿੱਚ ਬਹੁਤ ਸਾਰੇ ਅਸੀਂ ਸ਼ੋਜ਼ ਨਵੇਂ ਨਵੇਂ ਲੈ ਕੇ ਆਏ ਜਿਵੇਂ ਕਿ ਜ਼ਿੰਦਗੀ ਫੁੱਲ ਔਨ ਲੋ ਕਰ ਲਓ ਬਾਤ ਸਟਰੇਟ ਟਾਕ ਹੋਰ ਵੀ ਬਹੁਤ ਸਾਰੇ ਜਿਹੜੇ ਇੱਦਾਂ ਦੇ ਸ਼ੋਜ਼ ਆ ਅਸੀਂ ਹੋਰ ਵੀ ਨਵੇਂ ਨਵੇਂ ਸ਼ੋਜ਼ ਤੁਹਾਡੇ ਉੱਤੇ ਲੈ ਕੇ ਆ ਰਹੇ ਹਾਂ ਤੁਸੀਂ ਜਸ ਹਿੰਦੀ ਦੇਖਣਾ ਸ਼ੁਰੂ ਕਰੋ ਔਰ ਉਹਦੇ ਵਿੱਚ ਵੀ ਜਿਹੜੇ ਅਸੀਂ ਸ਼ੋਜ਼ ਸ਼ੁਰੂ ਕੀਤੇ ਨੇ ਉਹ ਸਾਰੇ ਲਾਈਵ ਨੇ ਜਿਹਦੇ ਵਿੱਚ ਤੁਸੀਂ ਫੋਨ ਵੀ ਕਰ ਸਕਦੇ ਹੋ ਅਤੇ ਸਾਡੇ ਨਾਲ ਗੱਲਬਾਤ ਵੀ ਕਰ ਸਕਦੇ ਹੋ ਅਤੇ ਆਓ ਫਿਰ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਜਿਹੜਾ ਸਾਡਾ ਜੀ ਜਨਾਬ ਹੈ ਇਹ ਵੀ ਉਹਦੇ 'ਤੇ ਆਉਂਦਾ ਜਸ ਹਿੰਦੀ 'ਤੇ ਚੱਲਣ ਵਾਲਾ ਪਹਿਲਾ ਪੰਜਾਬੀ ਪ੍ਰੋਗਰਾਮ ਕੈਸੀ ਗੱਲ ਆਓ ਫਿਰ ਅਗਲੇ ਕਾਲਰ ਨਾਲ ਗੱਲ ਕਰਦੇ ਹਾਂ ਜੀ ਉਹ ਕੀ ਕਹਿੰਦੇ ਨੇ
ਹੈਲੋ ਕਿਆ ਬਾਤ ਹੈ ਜੀ ਸਰ ਕੀ ਹਾਲ ਚਾਲ ਨੇ ਤੁਹਾਡੇ ਸਭ ਸ਼ੁਕਰ ਹੈ ਜੀ ਇੱਧਰ ਵੀ ਅੱਲਾ ਦਾ ਸ਼ੁਕਰ ਹੈ ਜੀ ਪਰਮਾਤਮਾ ਦਾ ਸ਼ੁਕਰ ਹੈ ਤੇ ਸਰ ਇਹ ਪ੍ਰੋਗਰਾਮ ਅੱਜ ਬਹੁਤ ਲਾਈਕ ਕਰਦੇ ਆ ਤੁਹਾਡਾ ਸ਼ੋਅ ਅੱਛਾ ਜੀ ਹਰ ਵਾਰੀ ਕੋਸ਼ਿਸ਼ ਕਰਨਾ ਕਿ ਤੁਹਾਡੇ ਜੀ ਤੁਹਾਡਾ ਸ਼ੋਅ ਵੇਖਣ ਦੇ ਲਾਈਵ ਕਾਲ ਹੋ ਰਹੇ ਤੇ ਅੱਜ ਮੌਕਾ ਮਿਲ ਹੀ ਗਿਆ ਮੈਨੂੰ ਲੱਗ ਰੱਬ ਨੇ ਮੌਕਾ ਦੇ ਦਿੱਤਾ ਤੁਹਾਡਾ ਗੱਲ ਕਰਨ ਦਾ ਮੈਨੂੰ ਪਹਿਲਾਂ ਲੱਗਾ ਕਿ ਸ਼ਾਇਦ ਅੱਜ ਪਹਿਲੀ ਵਾਰੀ ਦੇਖਿਆ ਸ਼ੋਅ ਤੇ ਤਾਂ ਕਰਕੇ ਫੋਨ ਕੀਤਾ ਨਹੀਂ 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 ਮੈਂ ਪਹਿਲੇ ਵੀ ਨਾ ਮੈਂ ਬੜੀ ਵਾਰ ਟਰਾਈ ਕੀਤਾ ਅੱਛਾ ਬੋਲੀਆਂ ਪਾਉਣ ਵਾਲੇ ਵੀ ਬਹੁਤ ਵਧੀਆ ਆ ਜਿਹੜੇ ਬੋਲੀਆਂ ਪਾਉਣ ਵਾਲੇ ਭਾਜੀ ਖੜੇ ਬੋਲੀਆਂ ਪਾਉਣ ਵਾਲੇ ਭੈਣ ਜੀ ਓ ਸੌਰੀ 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 ਮੈਂ ਭਾਏ ਭੈਣ ਜੀ ਕਹਿਣਾ ਸੀ ਇਹਦਾ ਮੂੰਹ ਦੇਖ ਲਿਆ ਮੈਂ ਜਲਦੀ ਗੱਲ ਦੋਨੇ ਬੱਬੇ ਤੋਂ ਸ਼ੁਰੂ ਹੁੰਦੇ ਨਾ ਤਾਂ ਕਰਕੇ ਦੋਨੇ ਬੱਬੇ ਤੋਂ ਸ਼ੁਰੂ ਹੁੰਦੇ ਨਾ ਤਾਂ ਕਰਕੇ ਬੱਬਾ ਕੌਣ ਸਿਰ ਬੱਬਾ ਨਹੀਂ ਹੁੰਦਾ ਪਾ ਪਾ ਭੈਣ ਜੀ ਪੱਬੇ ਤੋਂ ਭਾਜੀ ਇਹ ਭੈਣ ਜੀ ਨੇ ਤੈਨੂੰ ਪੱਬਾ ਚੱਕ ਕੇ ਪੈ ਜਾਣਾ ਤੂੰ ਨਾ ਬੋਲ ਬੋਤੀ ਸਰ ਨਾਲੇ ਪੱਬੇ ਤੋਂ ਭੇਡ ਵੀ ਹੁੰਦਾ ਪੱਬੇ ਪੈ ਬੱਬੇ ਤੋਂ ਬਾਂਦਰ ਵੀ ਹੁੰਦਾ ਬਾਂਦਰ ਹੈ ਜਿਹਾ ਚੋਪਰਾ ਵਿੱਚ ਬੋਲਣ ਡਿਆ ਹੋ ਪੱਬੇ ਪੱਬੇ ਪੈਰ ਰੱਖਣੇ ਬਹੁਤ ਵਧੀਆ ਐਕਟਿੰਗ ਹੈ ਤੁਹਾਡੀ ਸਭ ਦੀ ਮੇਰੀ ਗੱਲ ਸੁਣੋ ਆ ਤੁਸੀਂ ਤੁਸੀਂ ਇੱਕ ਤੁਸੀਂ ਇੱਕ ਤਾਰੀਫ ਕੀਤੀ ਹੈ ਟੋਪੀ ਵਾਲੇ ਭਾਈ ਦੀ ਕੀ ਕਿਹਾ ਦੁਬਾਰਾ ਕਹੋ ਗੌਰ ਨਾ ਦੇਖਿਓ ਖੜਾ ਕਿਦਾਂ ਹੈ ਮਹੱਲੇ ਦੀ ਜਨਾਨੀਆਂ ਖਲੋਂਦੀਆਂ ਏਦਾਂ ਜੋ ਚਾਰ ਪੰਜ ਆਪਸ ਗੱਲਾਂ ਨੀ ਕਰਦੀਆਂ ਹੁਣ ਤਾਂ ਸਿੱਧਾ ਹੋ ਜਾ ਬਸ਼ਰਮਾ ਚੰਗਾ ਪੁੱਤ ਚੱਲਦੀ ਘਰੇ ਦਰਵਾਜ਼ਾ ਖੁੱਲਾ ਮੂੰਹ ਤੂੰ ਏਦਾਂ ਦਾ ਕਰਦਾ ਜਿੱਦਾਂ ਹੋਮ ਕਰਦੀਆਂ ਜਰਾਬਾਂ ਗੁਆਚੀਆਂ ਹੁੰਦੀਆਂ ਲਓ ਜੇ ਤੁਹਾਡਾ ਮੂੰਹ ਵੀ ਏਦਾਂ ਜਿਵੇਂ ਸੂਰ ਦੇ ਮੋਢੇ ਨੂੰ ਮੋਚ ਆਈ ਹੁੰਦੀ ਆ ਗਈ ਉਹ ਕੀ ਹੋ ਗਿਆ ਤੁਹਾਨੂੰ ਉਹ ਕੀ ਹੋ ਗਿਆ ਤੁਹਾਨੂੰ ਦੋਨਾਂ ਨੂੰ ਭਾਜੀ ਇੰਸਪੈਕਟਰ ਵੀ ਬੜੇ ਵਧੀਆ ਨੇ ਮੈਂ ਬਸ ਓਹੋ ਇਹਨੂੰ ਕੁਛ ਨੀ ਹੋਇਆ ਇਹੀ ਹੋਇਆ ਜੋ ਹੋਇਆ ਇਹ ਵੀ ਅੱਲਾ ਦੀ ਮਿਹਰਬਾਨੀ ਨਹੀਂ ਤੁਸੀਂ ਕਹਿਣਾ ਇਹਨੂੰ ਕੀ ਹੋਇਆ ਇਹਨੂੰ ਹੋਇਆ ਕੁਛ ਨੀ ਪਰ ਜੋ ਹੋਇਆ ਇਹੀ ਹੋਇਆ ਇਹੀ ਬਚਿਆ ਸਾਡੇ ਕੋਲ ਇਹਦੇ ਤੋਂ ਉੱਪਰ ਕੁਛ ਨੀ ਸਾਡੇ ਕੋਲ ਬਸ ਹੁਣ ਗੱਲ ਸਮਝ ਆਈ ਹੈ ਜੀ ਸਮਝਾਈ ਚੰਗੀ ਤਰ੍ਹਾਂ ਨਾ ਸ਼ੁਕਰੀਆ ਨਹੀਂ ਨਹੀਂ ਸਰ ਬਹੁਤ ਅੱਛਾ ਲੱਗਾ ਤੁਹਾਡੇ ਨਾਲ ਗੱਲ ਕਰਕੇ ਬਸ ਏਦਾਂ ਜੁੜੇ ਰਿਹਾ ਕਰੋ ਸ਼ੋਅ ਦੇ ਨਾਲ ਕਦੀ ਕਦੀ ਫੋਨ ਕਰ ਲਿਆ ਕਰੋ ਵਿੱਚ ਜੀ ਮਹਾਰਾਜ ਕੋਈ ਗੱਲ ਨਹੀਂ ਹਾਂਜੀ ਸ਼ੋਅ ਅਸੀਂ ਤੇ ਬਹੁਤ ਲਾਈਕ ਕਰਨੇ ਆ ਹਰ ਦਫਾ ਦੇਖਨੇ ਆ ਸ਼ੁਕਰੀਆ ਭੈਣ ਜੀ ਸ਼ੁਕਰੀਆ ਜੀ ਬਹੁਤ ਅੱਛਾ ਲੱਗਾ ਤੁਹਾਡੇ ਨਾਲ ਜਦੋਂ ਤੁਸੀਂ ਵੀ ਤਾਰੀਫ ਕਰਦੇ ਹੋ ਸਾਰੇ ਹਨਾ ਸ਼ੋਅ ਨੂੰ ਪਸੰਦ ਕਰਦੇ ਹੋ ਤਾਂ ਫਿਰ ਆਪਣੇ ਆਪ ਹੀ ਇੱਕ ਖੁਸ਼ੀ ਆਪਣੇ ਆਪ ਹੀ ਹੁੰਦੀ ਹੈ ਮਨ ਨੂੰ ਹੈ ਨਾ ਜੀ ਤੇ ਉਹਦੇ ਲਈ ਬਹੁਤ ਬਹੁਤ ਧੰਨਵਾਦ ਹਮੇਸ਼ਾ ਸ਼ੁਕਰੀਆ ਕਬਜ਼ਾ ਡਿੱਗ ਪਿਆ ਚੁੱਕ ਲੋ ਫਿਰ ਗੁਲਾਬ ਬੂਟੇ ਦੇ ਉੱਤੇ ਲੱਗਾ ਸੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਸਰ
ਪਰਮਿੰਦਰ ਬੋਲ ਰਿਹਾ ਜੀ। ਸੰਧੂ ਸਾਹਿਬ ਕਿੱਦਾਂ ਠੀਕ ਠਾਕ ਹੋ? ਚਲੋ ਠੀਕ ਆ, ਰੰਧਾਵਾ ਸਾਹਿਬ ਕਰਨਾ। ਹੋਰ ਰੰਧਾਵਾ ਸਾਹਿਬ, ਰੰਧਾਵਾ ਸੰਧੂ ਜੀ ਕਿੱਦਾਂ? ਚੜ੍ਹਦੀ ਕਲਾ, ਚੜ੍ਹਦੀ ਕਲਾ। ਅੱਛਾ, ਪਹਿਲਾਂ ਤਾਂ ਮੈਂ ਆਪਣੇ ਹੁਣੇ ਮੁਸਲਿਮ ਵੀਰ ਜੀ ਦੇ ਭੈਣ ਜੀ ਆਏ ਸੀਗੇ, ਉਹਨਾਂ ਨੇ ਆਪਣੇ ਸਿੱਖਾਂ ਦੇ ਪ੍ਰਤੀ ਪਿਆਰ ਦੱਸਿਆ ਜੀ ਜੀ ਜੀ, ਤੇ ਸਾਡਾ ਵੀ ਬਹੁਤ ਪਿਆਰ ਆ, ਆਪਾਂ ਇਨਸਾਨੀਅਤ ਨਾਲ ਪਿਆਰ ਕਰਦੇ ਹਾਂ ਜੋ ਸਾਡੇ ਹੁਣ, ਮੁਲਕ ਚੀਜ਼ਾਂ ਬਦਲੀਆਂ ਹੋਈਆਂ, ਕੌਣ ਕਿਨੂੰ ਕੀ ਕਹਿ ਰਿਹਾ ਕੀ, ਪਰ ਜੇ ਪਿਆਰ ਪੈ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਕੋਈ ਵੀ ਦੀਵਾਰ ਜਾਂ ਪਿਆਰ ਇੱਕ ਐਸੀ ਚੀਜ਼ ਹੈ ਜਿਹਨੂੰ ਕੋਈ ਦੀਵਾਰ ਜਾਂ ਕੋਈ ਸਰਹੱਦ ਨਹੀਂ ਰੋਕ ਸਕਦੀ, ਮੇਰਾ ਸੋਚਣਾ ਇਹ ਜੀ। ਔਰ ਸਾਰੇ ਔਰ ਇਹਨਾਂ ਦਾ ਵੀ ਸੋਚਣਾ ਏਦਾਂ ਦਾ, ਅਸੀਂ ਇਸੇ ਕਰਕੇ ਉਹਨਾਂ ਨੇ ਬਹੁਤ ਹੀ ਪਿਆਰ ਦੇ ਨਾਲ ਸਾਨੂੰ ਕੰਪਲੀਮੈਂਟ ਕੀਤਾ, ਸਾਨੂੰ ਆਸ਼ੀਰਵਾਦ ਦਿੱਤਾ ਔਰ ਸਾਨੂੰ ਉਹਨਾਂ ਨੇ ਬਹੁਤ ਸਪੋਰਟ ਕੀਤਾ। ਤੇ ਤੁਸੀਂ ਦੇਖਿਓ ਇੱਕ ਬਾਲੀ ਸਾਹਿਬ, ਤੁਸੀਂ ਦੇਖਿਓ ਇੱਕ ਟਾਈਮ ਹੋਣਾ ਇੱਕ ਹਿਸਟਰੀ ਚ, ਆਪਾਂ ਨਾ ਜਦੋਂ ਹਿਸਟਰੀ ਲੋਕਾਂ ਨੇ ਅੱਜ ਦੀ ਲਿਖਣੀ ਆ, ਉਹਨਾਂ ਨੇ ਲਿਖਿਆ ਕਰਨਾ ਕਿ ਅੱਜ ਸਾਡੇ ਬੰਦੇ ਕਿਉਂ ਲੜਦੇ ਸੀ, ਕਾਹਤੇ ਲੜਦੇ ਸੀ, ਕੀ ਲੋੜ ਸੀ, ਹੈ ਰੱਬ ਨੇ ਉਹੀ ਹਵਾ ਬਣਾਈ ਆ, ਤਾਂ ਸਾਂਝੀ ਉਹੀ ਧਰਤੀ ਆ, ਉਹੀ ਪਾਣੀ ਆ, ਜਦੋਂ ਰੱਬ ਨੇ ਬਣਾਇਆ ਸਭ ਕੁਛ ਸਾਂਝਾ ਹੀ ਆ, ਆਪਾਂ ਐਵੇਂ ਵੰਡ ਪਾ ਕੇ ਲੜੀ ਜਾਂਦੇ ਆ। ਬਿਲਕੁਲ, ਔਰ ਆਹੀ ਨੀ ਪਾਈ ਪਾਉਣ ਵਾਲੇ ਪਾ ਕੇ ਬਾਅਦ ਚ ਤੁਹਾਨੂੰ ਦੱਸ ਕੇ ਕਹਿੰਦੇ ਵੰਡ ਪੈ ਗਈ, ਵੰਡ ਦੌੜੋ, ਉਹ ਸਾਰੇ ਦੌੜੇ ਪੈ ਗਏ। ਜੇ ਪਰਸਨਲੀ ਪੁੱਛੋ ਕਿ ਤੁਸੀਂ ਵੰਡ ਪਾਈ, ਕਿ ਮੈਂ ਵੰਡ ਪਾਈ, ਮੈਂ ਕਿਹਾ ਕਿ ਇਹ ਜਗ੍ਹਾ ਤੇਰੀ ਹੈ ਜਾਂ ਮੇਰੀ ਹੈ, ਅਸੀਂ ਨੀ ਕਿਹਾ, ਸਾਨੂੰ ਤਾਂ ਉੱਥੋਂ ਕਿਹਾ ਗਿਆ, ਕਿਸੇ ਨੇ ਦੱਸਿਆ ਬਈ ਪੈ ਗਈ ਉਹ ਦੌੜੇ ਪੈ ਜਾਓ, ਕੋਈ ਗੱਠੜੀ ਲੈ ਕੇ ਇੱਧਰ ਤੁਰ ਪਿਆ, ਕੋਈ ਉੱਧਰ ਤੁਰ ਪਿਆ, ਜਿਹੜਾ ਜਿੱਧਰ ਰਹਿ ਗਿਆ ਉੱਧਰ ਰਹਿ ਗਿਆ, ਇਹ ਅਸੀਂ ਨੀ ਚਾਹਿਆ ਕਦੀ। ਹਰ ਇਨਸਾਨ ਇੱਕ ਦੂਸਰੇ ਇਨਸਾਨ ਨੂੰ ਮਿਲਣਾ ਚਾਹੁੰਦਾ, ਪਿਆਰ ਪਿਆਰ ਨਾਲ ਗੱਲ ਕਰਨਾ ਚਾਹੁੰਦਾ, ਕਿੰਨਾ ਮਜ਼ਾ ਆਇਆ ਉਹਨਾਂ ਦੇ ਨਾਲ ਗੱਲ ਕਰਕੇ, ਹਨਾ, ਸਾਡੇ ਵੀ ਭੈਣ ਭਾਈ ਜਿਸ ਤਰ੍ਹਾਂ ਤੁਸੀਂ ਹੋ, ਤੁਸੀਂ ਇੰਨਾ ਪਿਆਰ ਦੱਸ ਰਹੇ ਹੋ, ਤੁਸੀਂ ਇੰਨਾ ਪਿਆਰ ਵੀ ਸ਼ੋ ਕਰ ਰਹੇ ਹੋ, ਸੋ ਉਹ ਚੀਜ਼ ਹੋਣੀ ਚਾਹੀਦੀ ਹੈ, ਪਿਆਰ ਨਾਲ ਹੀ ਚੱਲਦੀ ਹੈ ਜ਼ਿੰਦਗੀ ਜੀ। ਕੋਈ ਨਹੀਂ, ਆਪਾਂ ਵਧੀ, ਇਹ ਆਪਣੀ ਚੀਜ਼ ਆਪਾਂ ਵਧੀ ਜਾਣਾ, ਨੋ ਪ੍ਰੋਬਲਮ। ਬਿਲਕੁਲ ਬਿਲਕੁਲ, ਮੈਂ ਇੱਕ ਗੀਤ ਤੁਹਾਨੂੰ ਫਰਮਾਇਸ਼ ਕਰਨੀ ਆ, ਇੱਕ ਮੈਂ ਸੁਣਿਆ ਸੀ ਕੱਲ ਹੀ, ਤੇ ਤੁਹਾਨੂੰ ਮੇਰਾ ਖਿਆਲ ਸੂਟ ਵੀ ਕਰਨਾ ਹੈ। ਮਾਰੇ ਮੇਰੇ ਮੇਰਾ ਤਾਂ ਗੀਤਾਂ ਗੁੱਤਾਂ ਤੁਹਾਨੂੰ ਪਤਾ, ਹੱਥ ਟੈਟ ਹੀ ਇਹ ਵਧੀਆ ਗਾਉਂਦੇ ਆ, ਆ ਲਾਲ ਟੋਪੀਆ ਜਿਹਦੇ ਨਹੀਂ ਗਾਉਂਦੇ, ਗਾਉਂਦੇ ਤੁਸੀਂ ਸਾਰੇ ਸੁਣਿਆ ਆ ਉਹਦਾ, ਤੇ ਵਧੀਆ। ਅੱਛਾ, ਉਹ ਗਾਣਾ ਸੀਗਾ ਕਹਿੰਦਾ, ਫਿਰੇ ਚੰਦ ਤੇ ਪਲਾਟ ਲੈਣ ਨੂੰ ਤੇ ਜੇਬ ਵਿੱਚ ਭਾਨ ਖੜ ਕੇ, ਚੰਦ ਤੇ ਪਲਾਟ ਲੈਣ ਨੂੰ ਸਰਦੀਆਂ ਤੇ ਜੇਬ ਵਿੱਚ ਭਾਨ ਖੜਕ ਦੀ, ਉਹ ਫਿਰ ਚੰਨ ਤੇ ਪਲਾਟ ਤੂੰ ਲੈਣ ਨੂੰ ਤੇਰੇ ਜੇਬ ਵਿੱਚ ਪਾਨ ਖੜਕਦੀ, ਤੇਰੇ ਜੇਬ ਵਿੱਚ ਪਾਨ ਰਹਿੰਦੀ ਖੜਕਦੀ, ਇੱਕ ਦੋ ਰੁਪਏ ਮੈਨੂੰ ਵੀ ਤੂੰ ਦੇ ਕੇ ਜਾ, ਇੱਕ ਦੋ ਰੁਪਏ ਮੈਨੂੰ ਵੀ ਤੂੰ ਦੇ ਕੇ ਜਾ, ਇੱਕ ਦੋ ਰੁਪਈਏ ਮੈਨੂੰ ਵੀ ਤੂੰ ਦੇ ਕੇ ਜਾ, ਜੇ ਨਹੀਂ ਦੇਣੇ ਫਿਰ ਤੂੰ ਦਫਾ ਹੋ ਜਾ, ਇਹੀ ਗੱਲ ਮੇਰੇ ਅੰਦਰ ਰੜਕਦੀ ਰਹੀ, ਪਹਾਨ ਖੜਕਦੀ ਰਹੀ, ਪਾਨ ਖੜਕਦੀ ਰਹੀ, ਉਹ ਪਾਨ ਖੜਕਦੀ ਰਹੀ। ਬਣ ਗਿਆ ਜੀ, ਬਣ ਗਿਆ, ਬਣ ਗਿਆ। ਲਓ ਜੀ, ਤਾਜ਼ਾ ਤਾਜ਼ਾ ਗਾਣਾ, ਗਿੱਲਾ ਗਿੱਲਾ ਇਹਨੂੰ ਛੇੜਿਓ ਨਾ ਜੇ ਪੋਤਾ। ਛੋਟੀ ਜੋਕ ਸਾਡੇ ਕੋਲ ਆਈ ਹੈ, ਪਰ ਤੁਸੀਂ ਜੋਕ ਸੁਣਾ ਦਿਓ ਸਾਨੂੰ, ਕੋਈ ਗੱਲ ਨਹੀਂ। ਹਾਂਜੀ, ਮੇਰੇ ਖਿਆਲ ਸੋਨੀ ਗਾਣਾ ਸੁਣਾਉਣ ਲੱਗਾ, ਇਹ ਸੁਣਾ ਸੁਣ ਲੈਂਦੇ। ਮਾਡਲਿੰਗ ਮਾਡਲਿੰਗ ਪੋਰਟਫੋਲੀਓ ਨਹੀਂ, ਮੈਂ ਗਾਣਾ ਸੁਣਾਉਣ ਲੱਗਾ। ਨਹੀਂ ਨਹੀਂ, ਮੈਂ ਕਿਹਾ ਜੀ ਸਾਡਾ ਗਾਣਾ ਧੁੱਪੇ ਰੱਖ ਦੇ, ਸੁੱਕ ਜੂਗਾ ਗਿੱਲਾ ਗਿੱਲਾ ਨਾ। ਅੱਛਾ, ਹਾਂਜੀ, ਔਨ ਦ ਜੋਕ ਜੀ, ਚਲੋ ਸੁਣੋ। ਹਾਂਜੀ, ਉਹ ਇੱਕ ਨਾ ਜਨਾਨੀ ਸੀ, ਉਹਨੇ ਨਵਾਂ ਨਵਾਂ ਟੈਲੀਵਿਜ਼ਨ ਲਿਆ ਤੇ ਉਹ ਫਿਲਮਾਂ ਬਹੁਤ ਦੇਖਣ ਲੱਗ ਗਈ। ਫਿਲਮ ਇੱਕ ਬੰਦ ਕਰਦੀ, ਦੂਜਾ ਆਈ, ਦੂਜੀ ਆ ਜਾਂਦੀ ਸੀ, ਫਿਲਮ ਦੇਖੀ ਜਾਂਦੀ ਸੀ, ਤੇ ਹਰੇਕ ਨਾ ਗੱਲ ਜਦੋਂ ਗੱਲ ਕਰਦੀ ਸੀ ਉਹ ਫਿਲਮਾਂ ਨਾਲ ਜੋੜ ਦਿੰਦੀ ਸੀ ਕਿ ਆਹ ਲੇਡੀ ਨੇ ਆਹ ਸੂਟ ਉਹ ਚ ਪਾਇਆ ਸੀ ਜਾਂ ਉਹ ਜਿੱਦਾਂ ਹੋ ਗਈ ਏਦਾਂ, ਠੀਕ ਹੈ ਨਾ। ਇੱਕ ਵਾਰੀ ਕੀ ਹੋਇਆ, ਇੱਕ ਉਹਦੀ ਗੁਆਂਢੀ ਦੇ ਨਾ ਬੰਦੇ ਨੂੰ ਹਾਰਟ ਅਟੈਕ ਹੋ ਗਿਆ, ਉਹ ਖ਼ਬਰ ਲੈਣ ਗਈ
ਤੇ ਉਹ ਜਾ ਕੇ ਕਹਿੰਦੀ ਅੱਛਾ ਤੈਨੂੰ ਹਾਰਟ ਅਟੈਕ ਹੋਇਆ? ਕਹਿੰਦਾ ਹਾਂ। ਕਹਿੰਦੀ ਆਹ ਜਿਹੜਾ ਸੰਜੇ ਦੱਤ ਆ ਨਾ, ਇਹਦੇ ਡੈਡੀ ਨੂੰ ਵੀ ਇਹੀ ਹੋਇਆ ਸੀ, ਪਰ ਉਹ ਤਿੰਨ ਚਾਰ ਮਹੀਨੇ ਕੱਢ ਗਿਆ ਸੀ, ਤੂੰ ਫਿਕਰ ਨਾ ਕਰ। ਕਹਿੰਦੀ ਫਿਰ ਤੇਰੀ ਉਮਰ, ਕਹਿੰਦੀ ਉਮਰ ਕਿੰਨੀ ਆ? ਉਹ ਕਹਿੰਦਾ 44 ਸਾਲ। ਉਹ ਕਹਿੰਦੀ ਅੱਛਾ, ਸੰਜੀਵ ਕੁਮਾਰ ਵੀ 44 ਸਾਲਾਂ ਦੇ ਮਰਿਆ ਸੀ? ਅੱਛਾ। ਉਹ ਕਹਿੰਦਾ ਜਾ ਰਹਿਣ ਦੇ, ਤੂੰ ਕਹਿੰਦਾ ਏਦਾਂ ਕਰ, ਤੂੰ ਐਵੀ ਮੈਨੂੰ ਮਾਰੀ ਜਾਂਦੀ ਆ, ਮੈਂ ਸੋਨਾ ਤੂੰ ਜਾ। ਉਹ ਕਹਿੰਦੀ ਨਾ ਨਾ ਨਾ, ਸੁਣਾ ਨਾ ਘਰ। ਫਿਲਮ ਲੱਗੀ ਹੋਣੀ ਆ, ਜਾ ਜਾ ਕੇ ਫਿਲਮ ਦੇਖ, ਕਿਉਂ ਮੈਨੂੰ ਮਾਰੀ ਜਾਂਦੀ ਆ? ਉਹ ਕਹਿੰਦੀ ਹਾਂ, ਅੱਜ ਕਜੋ ਫਿਲਮ ਲੱਗਣੀ ਆ, ਤੇ ਉਹਦੇ ਵਿੱਚ ਨਾ ਧਰਮਿੰਦਰ ਹਾਫ ਟਾਈਮ ਚ ਮਰ ਗਿਆ ਸੀਗਾ, ਤੈਨੂੰ ਮੈਂ ਨਾ ਹਾਫ ਟਾਈਮ ਚ ਦੇਖਣਾ। ਬਹੁਤ ਵਧੀਆ, ਬਹੁਤ ਵਧੀਆ ਰੰਧਾਵਾ ਸਾਹਿਬ, ਕਮਾਲ, ਬਹੁਤ ਅੱਛਾ ਜੋਕ ਸੀਗਾ, ਅੱਛਾ ਲੱਗਾ ਸਾਨੂੰ, ਸ਼ੁਕਰੀਆ ਸ਼ੁਕਰੀਆ ਸ਼ੁਕਰੀਆ, ਬਹੁਤ ਬਹੁਤ ਵਾਹ, ਬਹੁਤ ਬਹੁਤ ਪਿਆਰ ਜੀ, ਥੈਂਕ ਯੂ ਸੋ ਮਚ, ਔਰ ਬੜਾ ਅੱਛਾ ਜੋਕ ਸੀਗਾ, ਆਈ ਹੋਪ ਤੁਸੀਂ ਸਾਰੇ ਇੰਜੋਏ ਕੀਤਾ ਹੋਏਗਾ, ਬਸ ਏਦਾਂ ਹੀ ਇੰਜੋਏ ਕਰਦੇ ਰਹਿਣਾ। ਚਲੋ ਜੀ, ਛੋਟੀ ਜਿਹੀ ਬ੍ਰੇਕ ਤੋਂ ਬਾਅਦ ਫਿਰ ਤੋਂ ਦੁਬਾਰਾ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਤੁਹਾਡੇ ਆਪਣੇ ਫੇਵਰੇਟ ਸ਼ੋਅ ਦੇ, ਜਿਹਦਾ ਨਾਮ ਹੈ ਜੀ ਜੀ ਜਨਾਬ ਤੇ ਜੀ ਜਨਾਬ। ਤੇ ਆਓ ਫਿਰ ਜੀ, ਪੁੱਛੀਏ ਇਹਨਾਂ ਨੂੰ। ਹਾਂ ਜੀ ਸਰ। ਸਰ ਲੈਣੀ ਫਿਰ ਟੋਪੀ ਕੋਈ? ਯਾਰ ਟੋਪੀ ਤੇ ਲੈਣੀ ਹੈ, ਤੂੰ ਕੀ ਵੇਚਦਾ? ਟੋਪੀ ਵੇਚਦਾ, ਲੈਂਪ ਜਿਹਾ ਵੀ ਵੇਚਦਾ, ਇਹ ਤੇ ਪਰ ਰੱਖ ਲਿਆ, ਲਿਆ ਨਹੀਂ ਸਿਰਫ ਰੱਖਿਆ। ਲੈਂਪ ਵੀ ਵੇਚਦਾ, ਟੈਲੀਫੋਨ ਵੀ ਵੇਚਦਾ, ਸਭ ਕੁਝ ਵੇਚਦਾ, ਸਾਰਾ ਕੁਝ, ਕਰੋਕਰੀ ਦਾ ਸਮਾਨ ਵੀ ਵੇਚਦਾ। ਕਾਹਦਾ? ਕਰੋਕਰੀ। ਅੱਛਾ, ਮੈਨੂੰ ਕੋਕਰੀ ਸੁਣਿਆ ਇਹ, ਕੋਕਰੀ ਦਾ ਸਮਾਨ, ਕਰੋਕਰੀ ਕਰੋਕਰੀ ਤੇ ਕੋਕਰੀ ਦਾ ਨਹੀਂ ਵੇਚਦਾ ਸਮਾਨ? ਨਹੀਂ ਜੀ, ਉਹ ਏਦਾਂ ਦਾ ਕੰਮ ਨਹੀਂ ਕਰਦੇ। ਅੱਛਾ, ਤੇ ਮੈਨੂੰ ਇਹ ਦੱਸੋ ਕਿ ਆਪਣਾ ਬੱਚੇ ਦੀਆਂ ਕਿਹੜੇ ਕਿਹੜੇ ਸਾਈਜ਼ ਦੀਆਂ ਟੋਪੀਆਂ ਹੈਗੀਆਂ ਤੁਹਾਡੇ ਕੋਲ? ਸਾਰੇ ਹੀ ਹੈਗੇ ਜੀ। ਅੱਛਾ, ਲਾਰਜ। ਯਾਰ ਤੂੰ ਇਸ ਤਰ੍ਹਾਂ ਕੋਈ ਬੁੱਢਾ ਬਿਮਾਰ ਆ ਤੂੰ? ਹਾਂਜੀ। ਦੇਖ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਨਾ ਕਈ ਵਾਰ ਇੱਕ ਇਨਸਾਨ ਨੂੰ ਵੀ। ਤੂੰ ਕੁਝ ਸੁਣਾਉਣ ਲੱਗੀ? ਹਾਂਜੀ ਸਰ, ਬੋਲੀ ਸੁਣਾਉਣੀ ਫਿਰ। ਸੁਣਾ। ਬਾਰੀ ਬੱਜੀ ਕੱਟਣੀ ਸੀ, ਬਾਰੀ ਬੱਜੀ ਕੱਟਣੀ ਸੀ, ਕੱਟ ਕੇ ਇਹਨੂੰ ਡੈਡੀਕੇਟ ਕਰ ਰਹੀ? ਹਾਂਜੀ ਸਰ, ਇਹਨੂੰ ਹੀ ਕਰ ਰਹੀ। ਤੂੰ ਡੈਡੀਕੇਟ ਆ ਬ੍ਰਦਰ, ਐਦਾਂ ਨਹੀਂ ਕਿ ਸਾਡੇ ਥਾਣੇ 'ਚ ਹਰ ਇੱਕ ਦੀ ਬੇਇੱਜ਼ਤੀ ਕਰਨੇ ਆ। ਤੁਹਾਨੂੰ ਡੈਡੀ ਕਹਿੰਦੀ? ਓਕੇ, ਡੈਡੀਕੇਟ ਕਿਹਾ ਉਹਨੇ? ਡੈਡੀ ਕਹਿੰਦੀ ਕਹਿੰਦੇ ਤੂੰ? ਅੱਛਾ ਜੀ, ਮੈਂ ਬਾਕੀ ਸਾਰੀਆਂ ਗੱਲਾਂ ਛੱਡ, ਤੂੰ ਦੱਸ ਮੈਨੂੰ, ਤੂੰ ਡੈਡੀ ਜੋ ਹੀ ਰੱਖਿਆ ਕਿ ਚੇਂਜ ਕਰ ਲੈ? ਚੱਲ ਤੇਰਾ ਡੈਡੀਕੇਟ ਤੇ ਆ ਗਿਆ। ਹਾਂਜੀ, ਡੈਡੀਕੇਟ ਕਰਦੀ ਮੈਂ। ਬਾਰੀ ਬਾਰੀ ਕੱਟਣੀ ਸੀ, ਬਾਰੀ ਬਾਰੀ ਕੱਟਣੀ ਸੀ, ਕੱਟ ਕੇ ਲਿਆਂਦੀ ਬਸ ਰਾਤੀ। ਬਾਰੀ ਬਾਰੀ ਕੱਟਣੀ ਸੀ, ਬਾਰੀ ਬਾਰੀ ਕੱਟਣੀ ਸੀ, ਕੱਟ ਕੇ ਲਿਆਂਦੀ ਬਸ। ਹੋ ਕਾਲੂ ਦਾ ਮੱਥਾ ਜਲਾ ਲਿਆ, ਕੋਈ ਬੰਦਾ ਬੁੰਦਾ ਮਾਰਨਾ ਤੇ ਦੱਸ। ਕਾਲੂ ਦਾ ਮੱਥਾ ਜਲਾ ਲਿਆ, ਕੋਈ ਬੰਦਾ ਬੁੰਦਾ ਮਾਰਨਾ ਤੇ ਦੱਸ। ਦੱਸੋ ਫਿਰ ਸਰ, ਇਹਦੇ ਵਰਗੀ ਆ ਨਾ, ਸਿਰ ਤੇ ਪਤੀਲਾ ਪਾ ਕੇ ਕਹਿੰਦੀ, ਆਹ ਦੇਖੋ ਮੇਰਾ ਦਿਮਾਗ ਫੁੱਲ ਗਿਆ। ਤੁਸੀਂ ਕਰ ਲੋ ਗੱਲਾਂ। ਸਮੁੰਦਰ ਚ ਜਿਹੜੀਆਂ ਲਹਿਰਾਂ ਨੀ ਹੁੰਦੀਆਂ ਬਾਹਰ, ਉਹ ਵਾਈਪਰ ਨਾ ਅੰਦਰ ਕਰਨੀ ਹੈ। ਲਓ ਜੀ, ਇਹ ਕੰਮ ਤੇ ਨਹੀਂ ਕਿਤੇ? ਨਹੀਂ, ਹਾਂ ਮੇਰੇ ਤਾਲਾ ਮੈਂ। ਅੱਛਾ, ਇਹ ਉਹ ਡਾਕਖਾਨੇ ਦੇ ਬਾਹਰ ਨਾ ਇਹਨੇ ਜੀਵ ਕੱਢ ਕੇ ਖੜੇ ਰਹਿਣਾ, ਉਹ ਜਿਹੜਾ ਵੀ ਆਏਗਾ ਇਦਾਂ ਟਿਕਟ ਲਾਉਣ ਵਾਸਤੇ ਤੇ ਜੀਵ ਨਾਲ ਲਾ ਕੇ ਨਾ ਟਿਕਟ ਤੇ ਸਿੱਧੀ ਚਿਪਕਾ ਦਿਆ ਕਰ। ਗਮ ਗਮ ਦਾ ਯੂਜ਼ ਕਰੇਗਾ? ਹਾਂਜੀ ਹਾਂਜੀ, ਫਿਰ ਆ ਕਹੇਗਾ ਮੇਰਾ ਗਮ ਮੁਝਕੋ, ਮੇਰਾ ਗਮ ਵੀ ਇੱਕ ਤਾਈ ਗਾ ਸਕੇਗਾ ਨਾ, ਮੇਰਾ ਗਮ ਵੀ ਤੇਰੇ ਕੰਮ ਆਇਆ। ਪਰ ਸਰ ਲਹਿਰਾਂ ਵਾਲਾ ਕੰਮ ਜ਼ਿਆਦਾ ਵਧੀਆ ਜੀ। ਹੈਂ? ਲਹਿਰਾਂ ਵਾਲਾ ਕੰਮ ਜ਼ਿਆਦਾ ਵਧੀਆ ਜੀ, ਉਹ ਪਿਛੇਲ ਕਰਨ ਵਾਲਾ। ਹਾਂਜੀ ਸਰ, ਬੰਦਾ ਲਹਿਰ 'ਚ ਹੀ ਕੰਮ ਕਰਦਾ ਰਹਿੰਦਾ ਜੀ। ਬਾਅਦ ਚੋ ਕਹਿੰਦੀ ਨਹੀਂ ਮੈਂ ਇੰਨਾ ਗੰਦ ਨੀ ਲੈ ਕੇ ਜਾਣਾ, ਫਿਰ ਉਸੇ ਕਿਨਾਰੇ ਤੇ ਛੱਡ ਕੇ ਜਾਂਦਾ। ਅੱਛਾ, ਇਹੋ ਜਿਹੇ ਨੂੰ ਦੂਸਰਾ ਫਲੱਸ਼ ਵਾਲਾ ਬਰਸ਼ ਵੀ ਦੇ ਦੇਣਾ, ਇਹ ਉਹਦੇ ਨਾਲ ਵੀ ਉਧਰ ਦੀ ਰੇਤ ਸਾਫ਼ ਕਰਨ ਲੱਗ ਪਏਗਾ।
ਸਮੁੰਦਰ ਦੀ ਫੋਟੋ ਦੇਖਿਆ, ਬੀਚ ਦੇਖਿਆ, ਬੀਚ ਤੇ ਕੋਈ ਪੁਰਾਣੀ ਕਿਸ਼ਤੀਆਂ ਲੱਗੀਆਂ ਹੁੰਦੀਆਂ, ਆਪਾਂ ਪਾਲਿਆ ਟੋਪੀਆਂ ਦਾ ਕੰਮ। ਲਓ ਜੀ ਕਹਿੰਦਾ ਆਪਾਂ ਪਾਲਿਆ ਟੋਪੀਆਂ ਦਾ ਕੰਮ। ਭਾਜੀ ਕੰਮ ਪਾਣਾ ਸੀ ਤੁਸੀਂ ਤੇ ਗਰਮੀਆਂ ਚ ਟੋਪੀ ਪਾ ਕੇ ਆ ਸਾਡੇ ਹੈ। ਲਾਰਜ ਵੱਡਾ ਸਾਈਜ਼ ਆਉਣਾ ਕਾਹਦਾ ਟੋਪੀ ਦਾ ਸਾਰੇ ਸਰੀਰ ਤੇ ਐਕਸਟਰਾ ਸਮਾਲ ਹੋਣਾ ਲਾਦਾ। ਨਹੀਂ ਨਹੀਂ ਇਹਨੂੰ ਐਕਸਟਰਾ ਲਾਰਜ ਆਣਾ ਪਰ ਆਣਾ ਸਾਰੇ ਸਰੀਰ ਤੇ। ਇਹਨੇ ਬਾਹਾਂ ਵੀ ਆਪਣੀਆਂ ਟੋਪੀ ਚ ਨਿੱਕੀਆਂ ਕਰਨੀਆਂ। ਟੋਪੀ ਚੋਂ ਬਾਹਾਂ ਕੱਢ ਲਈ, ਸ਼ੈਂਡੋ ਬਣਾ ਲਈ ਟੋਪੀ ਨੂੰ, ਇੱਥੋਂ ਟੋਪੀ ਪਾ ਲਈ, ਇੱਥੋਂ ਬਾਹਾਂ ਕੱਢ ਲਈਆਂ, ਇੱਥੋਂ ਘੱਗਰੀ ਬਣ ਗਈ, ਐਡੀ ਵੱਡੀ ਵੀ ਆਉਂਦੀ ਹੈ ਜੀ ਪੈਂਟ ਪਾਉਂਦੀ ਤੇ ਨਹੀਂ ਲੋੜ ਨਹੀਂ ਪੈਣੀ। ਸਰ ਫਿਰ ਲੋਕਾਂ ਨੇ ਕਹਿਣਾ ਦਿਮਾਗ ਸੈਂਤਾ ਮਾਰਦਾ, ਪੈਂਟ ਪਾਉਂਦੀ ਲੋੜ ਨਹੀਂ ਪੈਣੀ, ਮਿੰਨੀ ਸਕਰਟ ਬਣ ਜਾਂਦੀ। ਯਾਰ ਮੈਂ ਜੁੜੇ ਇੱਕ ਗੱਲ ਪੁੱਛਣੀ ਹੈ, ਇੱਕ ਸਵਾਲ ਹੈ ਤੇਰੇ ਲਈ ਮੇਰੇ ਕੋਲ। ਹਾਂਜੀ ਯਾਰ ਤੈਨੂੰ ਤਾਂ ਛੋਟੀ ਜਿਹੀ ਵੀ ਵੱਡੀ ਲੱਗਦੀ ਹੋਣੀ ਹੈ ਤੇ ਫਿਰ ਵੱਡੀ ਚੀਜ਼ ਤਾਂ ਫਿਰ ਕੁੱਡੀ ਵੱਡੀ ਲੱਗਦੀ ਹੋਣੀ ਹੈ। ਸਰ ਇਹਦੀਆਂ ਅੱਖਾਂ ਕੱਢ ਕੇ ਨਾ ਦੂਰਬੀਨ ਬਣਾ ਲੈਂਦੇ ਹਾਂ। ਜਿੱਡੀ ਤੁਹਾਨੂੰ ਲੱਗਦੀ ਓਡੀ ਮੈਨੂੰ ਲੱਗਦੀ। ਮੈਨੂੰ ਏਦਾਂ ਲੱਗਦਾ ਕਿ ਯਾਰ ਤੈਨੂੰ ਛੋਟੀ ਜਿਹੀ ਵੱਡੀ ਲੱਗਦੀ ਕੋਈ ਵੀ ਨਹੀਂ ਹਨਾ, ਤੇ ਵੱਡੀ ਚੀਜ਼ ਤਾਂ ਫਿਰ ਤਰਾ ਕੱਢ ਦਿੰਦੀ ਹੋਣੀ ਤੇਰਾ। ਨਹੀਂ ਨਹੀਂ ਆਮ ਜਿੱਦਾਂ ਇਹਨਾਂ ਨੂੰ ਲੱਗਦੀ ਆ ਜੀ। ਨਹੀਂ ਡਰ ਲੱਗਦਾ ਮਤਲਬ ਤੈਨੂੰ? ਹਾਂ ਮਤਲਬ ਵੱਡੀ ਚੀਜ਼ ਛੋਟੀ ਲੱਗਦੀ ਇਹਨੂੰ? ਨਹੀਂ ਛੋਟੀ ਚੀਜ਼ ਵੱਡੀ ਲੱਗਦੀ। ਅੱਛਾ ਇਹ ਤਾਂਹੀਓ ਇੱਕ ਦਿਨ ਸ਼ੇਰ ਨੂੰ ਬਿੱਲੀ ਕਹੀ ਜਾਂਦਾ ਜੀ। ਅੱਛਾ ਤੂੰ ਸੋਚਿਆ ਕਿ ਚੱਲ ਗੱਲ ਮੈਂ ਤਾਂ ਵੀ ਕਹਿਣੀ ਆ ਭਾਵੇਂ ਉਹ ਪੁੱਠੀ ਸਿੱਧੀ ਵੀ ਹੋ ਗਈ ਹੈ। ਚਲੋ ਭਰਾ ਠੀਕ ਹੈ, ਹਿੰਮਤ ਹੈ ਤੁਹਾਡੀ। ਪਾਕਿਸਤਾਨੀ ਕਰਦੇ ਆ ਪਰ ਆਪਣਾ ਬੜਾ ਭਰਾਵਾਂ ਨੂੰ ਪਿਆਰ ਹੈ। ਕੀ ਬਾਤ ਹੈ, ਉਹੀ ਗੱਲ ਪਿਆਰ ਦੇ ਵਿੱਚ ਰਹਿ ਕੇ ਆਪਣਾ ਉਹ ਬਾਰਡਰ ਹੈ ਪਰ ਇੱਥੇ ਅਸੀਂ ਹੁਣ ਇੰਡੀਆ ਪਾਕਿਸਤਾਨ ਵਾਲਾ ਕੋਈ ਚੱਕਰ ਨਹੀਂ ਹੈ, ਐਜ਼ ਜਿੱਦਾਂ ਆਪਣੇ ਭਰਾਵਾਂ ਨੂੰ ਕੰਮ ਕਰਦੇ। ਬਿਲਕੁਲ ਉਦਾਂ ਹੀ ਰਹਿਣਾ ਚਾਹੀਦਾ, ਉਦਾਂ ਹੀ ਰਹਿਣਾ ਚਾਹੀਦਾ। ਦੂਰੀਆਂ ਦਿਲਾਂ ਚ ਨਹੀਂ ਹੋਣੀਆਂ ਚਾਹੀਦੀਆਂ। ਜੇ ਉਹਨਾਂ ਨੇ ਸਿੱਖਾਂ ਲਈ ਕੀਤਾ ਤਾਂ ਆਪਾਂ ਉਹਨਾਂ ਨੂੰ ਡਬਲ ਰਿਸਪੈਕਟ ਦਿੰਨੇ ਆ, ਬਹੁਤ ਦਿਲੋਂ ਪਿਆਰ ਹੈ ਉਹਨਾਂ ਲਈ। ਕੀ ਬਾਤ ਹੈ, ਬਹੁਤ ਬਹੁਤ ਵਧੀਆ ਗੱਲ। ਸਾਹਿਬ ਵੀ ਕਾਲ ਵਗੈਰਾ ਰੋਜ਼ ਕਰਿਆ ਕਰਨ, ਦਿੱਲੀ ਸ਼ੋਅ ਵਿੱਚ ਕਾਲ ਕਰਿਆ ਕਰਨ, ਵਧੀਆ ਐਜ਼ ਅ ਫੈਮਿਲੀ ਹੈ ਨਾ। ਬਿਲਕੁਲ ਬਿਲਕੁਲ, ਅਸੀਂ ਵੀ ਚਾਹੁੰਦੇ ਕਿ ਐਜ਼ ਅ ਫੈਮਿਲੀ ਸਾਡੇ ਨਾਲ ਜੁੜਨ, ਸਾਡੇ ਨਾਲ ਗੱਲਾਂ ਬਾਤਾਂ ਕਰਨ, ਸਾਨੂੰ ਵੀ ਬਹੁਤ ਖੁਸ਼ੀ ਹੋਏਗੀ, ਹੈ ਨਾ ਜੀ। ਹੋਰ ਕੋਈ ਤੁਹਾਡੀ ਫਰਮਾਇਸ਼? ਜੀ ਜੀ ਨਹੀਂ ਫਰਮਾਇਸ਼ ਤੁਹਾਡੀ, ਤੁਹਾਨੂੰ ਪਤਾ ਗਾਣਾ ਤੁਸੀਂ ਸੁਣਾਓ ਬਾਬਾ, ਅੱਜ ਵੀਕ ਸਟਾਰਟ ਕੀਤਾ, ਤੁਸੀਂ ਗਾਣਾ ਸੁਣਾਇਆ ਸਟਾਰਟ ਕਰੋ ਤੇ ਬਾਬਾ। ਮੈਂ ਕਿਹੜਾ ਗੀਤ ਸੁਣਾਵਾਂ, ਮੈਨੂੰ ਤਾਂ ਕੋਈ ਗਾਣਾ ਹੀ ਨਹੀਂ। ਅੱਛਾ ਸਾਬੀ ਜੀ ਤੁਸੀਂ ਕੋਈ ਵੀ ਦੋ ਲਾਈਨਾਂ ਸੁਣਾਓ ਜਿਹੜਾ ਤੁਸੀਂ ਤੁਹਾਡੀ ਜ਼ੁਬਾਨ ਤੇ ਕਿਤੇ ਹੋਇਆ, ਆਪਣੀ ਕਿਹੜੇ ਕੋਈ ਹੈ ਨਾ। ਨਹੀਂ ਨਹੀਂ ਸਾਬੀ ਜੀ ਸਾਨੂੰ ਕੋਈ ਵੀ ਦੋ ਲਾਈਨਾਂ ਦਿਓ ਜੀ, ਗਾਣਾ ਪੂਰਾ ਲੈ ਲਓ ਨਾਲ ਦੀ ਨਾਲ ਪਿੱਛੇ ਨਹੀਂ ਨਾ ਆਈ, ਗਾਣਾ ਪੂਰਾ ਲੈ ਕੇ 45,000 ਦੇ ਵਿੱਚੋਂ। ਚਲ ਦੋ ਲਾਈਨਾਂ ਦਿਓ ਸਾਨੂੰ। ਮੈਂ ਹਾਂ ਕੋਈ ਵੀ ਦੋ ਲੈਣਾ ਦਿਓ। ਨਹੀਂ ਤੁਸੀਂ ਜੀ ਕਹਿੰਦੇ ਮੈਂ ਜੀ ਨਹੀਂ ਮੈਨੂੰ ਨਹੀਂ ਪੜਿਆ, ਤੁਸੀਂ ਸੁਣਾਓ, ਮੈਂ ਫਿਰ ਤੁਹਾਨੂੰ ਗੱਲ ਸੁਣਾਵਾਂਗਾ ਜਾਂ ਫਿਰ ਮੈਨੂੰ ਨਹੀਂ ਹੋਣਾ ਹੁੰਦਾ। ਹੋ ਦੋ ਤਾਰਾ ਲਿਸ਼ਕ ਦੀਆਂ, ਦੋ ਤਾਰਾ ਲਿਸ਼ਕ ਦੀਆਂ, ਮੈਂ ਤੇਰੀ ਨਬਜ਼ ਦੇਖੀ, ਉਹ ਤੈਨੂੰ ਮਰਜ਼ਾ ਇਸ਼ਕ ਦੀਆਂ, ਤੈਨੂੰ ਤਾਰਾਂ ਲਿਸ਼ਕ ਦੀਆਂ। ਸ਼ਾਬਾਸ਼ ਪੁੱਤਰ, ਮੈਂ ਉਸੇ ਤਾਰਾਂ ਨਾਲ ਤੈਨੂੰ ਬੰਨ ਕੇ ਤੇਰੇ ਚਪੇੜਾ ਮਾਰਨੀ ਆ, ਮੈਂ ਤੇਰੀ ਨਬਜ਼ ਦੇਖੀ ਤੈਨੂੰ ਤਾਰਾਂ ਲਿਸ਼ਕ ਦੀਆਂ। ਤੇ ਜੇ ਤਾਰਾਂ ਕਰੰਟ ਮਾਰਦੀਆਂ ਹੋਈਆਂ ਬਾਰੀ ਨਹੀਂ ਸਰ, ਦੋ ਤਾਰਾਂ ਦੋ ਤਾਰਾਂ ਲਿਸ਼ਕ ਦੀਆਂ, ਜਦੋਂ ਤੇਰੀ ਬੁੱਥੀ ਵੇਖੀ ਤੇਰੇ ਮੂੰਹ ਚੋਂ ਲਾਲਾਂ ਟਪਕਦੀਆਂ। ਬਹੁਤ ਵਧੀਆ ਬਹੁਤ ਵਧੀਆ, ਸੁਣੋ ਸ਼ੁਰੂ।
दो तारन इश्क दिया दो तारन इश्क दिया मेरिया भैणा नू जुकाम हो गया रेंदिया घर विच छिक दिया तू पुत्र किधर चल गया मेरा टाइम हो गया मैं चलदा टाइम किन्ना होया जी तू किथे जाना अज मैं अपने काम ते यार ये बंदा सच्ची काम ते लग गया ते होर प्रोफेसर हो गया सर की हो गया प्रोफेसर प्रोफेसरल लो जी अच्छा की तो प्रोफेसरल हो गया ये प्रोफेसरल गेट ते खड़दे हुंदे नहीं नहीं टेक्निकल गुरु ही ना पहले मैं लेट होन दिया जी चलदे हां फिर जी इधर काम ते दस के जा की है हम बड़ा बड़ा फैक्ट्री च काम है जी सर लोकां दे कुरके करनी ते दप अच्छा अच्छा फैक्ट्री च जेड़े बंदे बिजी रहंदे आ जेड़े काम च ध्यान हुंदा है ना गिनिया मुर्गिया मतलब नहीं रोज मुर्गिया गिनिया भी घट नहीं होनी चाहिए एक भी मुर्गी बेटा अच्छा पुत्र वो ठीक है अंदर पोल्ट्री फार्म की सफाई नहीं करनी कि सफाई आप ही कर दें चलो ठीक है ਨਹੀਂ ਮੈਂ ਕਿਹਾ ਜੋਨੇ ਨੂੰ ਨਾ ਆਪਣਾ ਫਾਰਮ ਦੇ ਅੰਦਰ ਲੈ ਕੇ ਗੇੜਾ ਦਬਾ ਕੇ ਲਿਆਵੇ ਦਿਮਾਗ ਖੁੱਲੇ ਨਹੀਂ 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 ਇਹਨੂੰ ਬਿੱਠਾਂ ਦਾ ਸ਼ੇਕ ਪਿਆ ਨਹੀਂ ਇਹਨੇ ਫੇਰ ਠੀਕ ਹੋਣਾ ਇਹਦਾ ਤਾਂ ਜਿੱਦੇ ਖੋਲਿਆ ਚਾਬੀਆਂ ਨੇ ਖੋਲਣਾ ਹੁਣ ਕੀ ਹੋਇਆ ਬਸ ਸ਼ੇਕ ਸਵਾਦ ਆ ਗਿਆ ਸੀ ਸ਼ੇਕ ਦਾ ਦਿਮਾਗ ਸ਼ੇਕ ਇਹਦੇ ਸਾਹਮਣੇ ਆਇਆ ਦੰਦ ਇਹਦੇ ਖੱਟੇ ਹੋ ਗਏ ਮਰ ਜਾਣਾ ਸਿਰਫ ਮੈਂ ਸੋਚਦੀ ਸੀ ਕਿ ਚੱਲ ਇਹ ਤਾਂ ਹੈ ਕਿ ਜਦੋਂ ਕੋਈ ਗੱਲ ਕਰੇ ਤੈਨੂੰ ਮਰ ਜਾਣੇ ਚ ਪਤਾ ਲੱਗ ਜਾਂਦਾ ਕਿ ਹੁਣ ਇਹਦੇ ਬਾਅਦ ਚ ਕੀ ਕਹਿਣਾ ਹਾਏ ਸਿਰ ਪਤਾ ਕੀ ਤੇਰ ਕੋ ਇੱਕ ਪੁਆਇੰਟ ਹੁੰਦਾ ਸਿਰ ਮੈਂ ਜਿਹਨੇ ਨੂੰ ਸੋਚਦੀ ਸੀ ਜਦੋਂ ਪੋਇਟਰੀ ਫਾਰਮ ਤੇ ਨਾ ਜਾਣਾ ਸਿਰ ਤਾਂ ਮੁਰਗੀਆਂ ਗਿਣਦਾ ਹੋਊਗਾ ਤੇ ਉੱਪਰਲੀ ਮੁਰਗੀ ਗਿਣਨ ਲੱਗਾ 1 2 3 ਉੱਪਰਲੀ ਮੁਰਗੀ ਨੇ ਕੋਈ ਗਲਤ ਕੰਮ ਕਰ ਦਿੱਤਾ ਫਿਰ ਕੀ ਹੋਣਾ ਸਰ ਬਸ ਠੀਕ ਆ ਫਿਰ ਨਾਲ ਦੀ ਨਾਲ ਹੀ ਉਹਦਾ ਫੂਡ ਦਾ ਵੀ ਇੰਤਜ਼ਾਮ ਹੋ ਜਾਂਦਾ ਪੁੱਛ ਲੈ ਮੇਰੀ ਗੱਲ ਸੁਣ ਸਰ ਅੱਛਾ ਹੁਣ ਤੂੰ ਜਾਣਾ ਜਾਣਾ ਫਿਰ ਇੱਕ ਵਾਰੀ ਜਦੋਂ ਮੁਰਗੀਆਂ ਬਾਹਰ ਨਿਕਲ ਜਾਂਦੀ ਫਿਰ ਤਾਂ ਤੈਨੂੰ ਸਾਲ ਲੱਗ ਜਾਂਦਾ ਹੋਣਾ ਗਿੰਦੇ ਕਿ ਫਟਾਫਟ ਹੀ ਗਿਣੀ ਜਾਣਾ ਨਾ ਨਹੀਂ ਇੱਕ ਇੱਕ ਫੜ ਕੇ ਕਰਦੀ ਸੀ ਅੰਦਰ ਜੀ ਯਾਰ ਇਹ ਅੱਛੀ ਗੱਲ ਆ ਚੱਲ ਤੈਨੂੰ ਨਵੇਂ ਕੰਮ ਲਈ ਬਹੁਤ ਬਹੁਤ ਮੁਬਾਰਕਾਂ ਹਾਜ਼ਰੀ ਮੈਂ ਰੋਜ਼ ਇੱਥੇ ਲਾਉਂਗਾ ਹਾਂ ਲਾਇਆ ਕਰ ਤੂੰ ਜਾ ਉੱਥੇ ਕੰਮ ਕਰਕੇ ਆ ਹਾਂ ਠੀਕ ਹੈ ਤੇ ਸਾਨੂੰ ਬੜੀ ਖੁਸ਼ੀ ਆ ਐ ਤੂੰ ਗੁੱਡ ਲੱਕ ਕਹਿ ਦੋ ਜੀ ਸਾਰੇ ਜਣੇ ਗੁੱਡ ਲੱਕ ਗੁੱਡ ਲੱਕ ਠੀਕ ਹੈ ਤੇ ਜਾ ਤੂੰ ਕੰਮ ਕਰਕੇ ਆ ਵਧੀਆ ਆਵੇ ਤੂੰ ਟੋਪੀ ਹਾਂ ਲੈਣੀ ਤਾਂ ਤੇਰੀ ਵੀ ਟੋਪੀ ਲੈਣੇ ਨਹੀਂ ਵਿਕਣੀ ਜੀ ਇਹਦੀ ਟੋਪੀ ਨਹੀਂ ਵਿਕਣੀ ਬਾਰੀ ਵਿੱਚ ਕਿੰਨੀ ਬਾਰੀ ਵਿੱਚ ਕਿੰਨੀ ਕਿਸੇ ਕੱਟ ਕੇ ਲੈਂਦੇ ਤਾਰੇ ਤੇਰੇ ਉੱਤੇ ਅੱਖ ਰੱਖਦੇ ਨੇ ਗੱਭਰੂ ਕੁਵਾਰੇ ਮੁੰਡਿਆਂ ਦੇ ਹੋਸਟਲ ਵਿੱਚ ਨਖਰੋ ਨਹੀਂ ਤੇਰੇ ਨਾਂ ਦੇ ਵਜਣ ਲਲਕਾਰ ਮੁੰਡਿਆਂ ਦੇ ਹੋਸਟਲ ਦੇ ਵਿੱਚ ਨਖਰੋ ਤੇਰੇ ਨਾਂ ਦੇ ਵਜਣ ਲਲਕਾਰ ਤੇ ਹੁਣ ਅਸੀਂ ਮਿਲਾਂਗੇ ਕੱਲ ਸਾਰੇ ਇਸੇ ਸ਼ੋਅ ਦੇ ਵਿੱਚ ਇਸੇ ਚੈਨਲ ਦੇ ਵਿੱਚ ਤੇ ਸ਼ੋਅ ਦਾ ਨਾਂ ਤੁਹਾਨੂੰ ਪਤਾ ਹੀ ਹੈ ਜੀ ਜਨਾਬ